गुरु प्यारी साध संगत जी, वाहेगुरु जी का खालसा, वाहेगुरु जी की फतेह। गुरमुखो, अज असी शहीद बाबा दीप सिंह जी, उन्हां दा अज शहीदी दिहाड़ा है, तां उन्हां दे संपूर्ण जीवन बारे आपां अज जाणांगे। क्योंकि सानू कई बार ये तां पता है कि बाबा दीप सिंह जी सीस तली ते रख के उन्होंने युद्ध किया, जंग की आ, ते पर उन्हां दा संपूर्ण जीवन उहदे बारे सानू नहीं पता। तां एक निमाणी कोशिश है कि आप जी नूं बाबा दीप सिंह जी दा सारा जीवन पता लग सके, किवें की कौतक होए, किवें उन्हां दा जन्म होया, महापुरखां दे बचनां नाल किवें उह सिक्खी दे वल आए, किस तरह फिर उन्हां ने एडी ज़्यादा एडी शक्ति किवें प्राप्त की, उन्हां ने ये सब कुछ किवें उन्हां कोल आया। तां इस कथा विचार दे विच आप जी नूं संपूर्ण उन्हां दा जिहड़ा जीवन है जी पता लगेगा। आओ सब तो पहला उन्हां दे जन्म दे बारे आपां जानदे हां। बाबा जी दा जिहड़ा जन्म है वह पिता भाई भगतू जी ते माता ज्योणी जी दे घर विच 26 जनवरी 1682 ईस्वी नूं पिंड पहूवेंड है जिला अमृतसर दे विच होया। ते गुरु प्यारिओ 15 साल हो गए सीगे माता पिता जी की शादी हुई नूं बाबा दीप सिंह जी दे, पर घर दे विच कोई औलाद नहीं सी होई। दोवें जी गुरसिख सीगे ते गुरु तेग बहादुर जी नूं मानदे। उस तों बाद कलगीधर पातशाह जी नूं होर किसी मड़ियां मसाणा ते नहीं सी जांदे। 15 साल हो गए तां एक उदासी आ जांदी आ, रहिंदे रजा विच ही सीगे, एक उदासी आ जांदी वी साडे घर विच कोई पुत्तर नहीं पैदा होया, अजे तक धी नहीं पैदा हुई, जमीन काफ़ी सी इन्हां कोले, अपना ही खूह सीगा, गावां मझां वाधू, दुध घ्यो की कोई कमी नहीं, अपना इकल्यां दा खूह सीगा। ते माता पिता जी दे पास पैसा बड़ा सीगा, पर गुरु प्यारिओ एक कमी हुंदी आ कि पुत्तर दी जिवें कहिंदे आ मावां भावें होवन भरियां, हुसन दे नाल डक डक भरियां, पूरा कदे शिंगार ना होवे जे पुत्तरां धीआं दा गल हार ना होवे। कोई भी इस्त्री उदों तक अपने आप नूं संपूर्ण नहीं मानदी जदों तक उह मां नहीं बन जाती। तां बाबा दीप सिंह जी दे पिता जी उन्हां दे घर विच कामे रखे हुए सीगे। एक दिन सोचण लगे कि जे काश मेरे घर विच पुत हुंदा या पुत्तर हुंदे तां मैनूं किसे होर कामिआं ते निर्भर नहीं सी रहना पैणा। इन्हां ने बार बार एक कानिआं दी छन बनाई हुई सीगी, उत्थे कई बारी खूह दे कोल चले जांदे, सियाळां दे दिन विच धुप सेक रहे सीगे। ते गुरु प्यारिओ ते उस वक्त की होया, एक दिन भाई भगतू जी उन्हां दे कोल कोई महापुरख आए। उन्हां ने आके जदों कहा कि आप जी गुरसिख लगदे हो पर सोचां विच पए हो, एकदम आए कहा कि जिवें कोई अचनचेत ही साडे सामने आके खड़ा हो जाए, एक ये उठ के कहन लगे महापुरखो प्रणाम करदा आप जी नूं। उन्हां ने फिर अंदरों खेस लियांदा कढ के संतां नूं उहदे ते बिठा दिता ते उन्हां नूं कहा इत्थे हुण तुसीं प्रशादा छक के ही जायो। इन्ने चिर नूं माता ज्योणी जी भी रोटियां दही लस्सी लै के उत्थे पहुँच गए। संत जी नूं बैठिया वेख के बड़े प्रसन्न होए, लस्सी दा गड़बा रोटियां टिकाणे रख के इन्हां ने महापुरखां नूं मत्था टेकिया ते संतां नूं कहा प्रशादा छको। महापुरख संगे नहीं, कोई टाल मटोला नहीं कीता, स्पष्ट कहता मैं तां जी प्रशादा छकण ही इत्थे आया सीगा, मैनूं तां बहुत भुख लगी आ। माता ज्योणी जी बड़े प्रसन्न होए, उन्हां नूं इंज लगा जिवें रब ही मनुखी भेस विच आ गया होवे उन्हां दे दरवाजे ते। उह थाली तां कोई लियाए नहीं सीगे, इस करके मक्की दियां रोटियां ते साग पा के उत्ते मक्खण रख के उन्हां संत जी दे हत्थां उत्ते रख दित्तियां। फिर दही दा कौला लस्सी दा छन्ना भर के अगे टका दिता। संतां ने बड़े प्यार नाल प्रशादा छकिया, कुछ गल्लां भी करी गए, कहण लगे की गल आप जी दोनों उदास लगदे हो। संत जी कहण लगे कि आप जी दा जिहड़े औलाद जां बच्चे नहीं नज़र आ रहे, खूह ते कोई रौनक नहीं दिसदी। माता ज्योणी जी अखां विच ना अथरू भर आए, बड़े उदास हो के कहण लगे 15 साल विआह नूं हो गए साडे, पर हाले पुत्तर दी दात नहीं जी बख्शी परमात्मा ने,
ਇਹ ਗੱਲ ਸੁਣ ਕੇ ਸੰਤ ਜੀ ਹੱਸ ਪਏ। ਕਹਿੰਦੇ ਜੀ ਇਹਦੇ ਵਿੱਚ ਲੈ ਉਦਾਸ ਹੋਣ ਦੀ ਕੀ ਗੱਲ ਆ, ਗੁਰਸਿੱਖ ਸਦਾ ਹੀ ਪ੍ਰਭੂ ਦੇ ਭਾਣੇ ਵਿੱਚ ਰਹਿੰਦੇ ਨੇ, ਰੱਬ ਦੇ ਘਰੇ ਕਿਸੇ ਚੀਜ਼ ਦੀ ਘਾਟ ਥੋੜ੍ਹੀ ਆ। ਤੁਹਾਡੇ ਘਰ ਵੀ ਇਹੋ ਜਿਹਾ ਪੁੱਤਰ ਪੈਦਾ ਹੋਊਗਾ ਜਿਹੜਾ ਬਹੁਤ ਵੱਡਾ ਸੂਰਵੀਰ ਬਲੀ ਯੋਧਾ ਅਤੇ ਵਿਦਵਾਨ ਹੋਵੇਗਾ, ਤੁਹਾਡੀ ਕੁੱਲ ਦਾ ਨਾਂ ਰਹਿੰਦੀ ਦੁਨੀਆ ਤੱਕ ਉਹ ਸੁਰਜੀਤ ਰੱਖੇਗਾ। ਇਸ ਤਰ੍ਹਾਂ ਮਹਾਂਪੁਰਖਾਂ ਨੇ ਬਚਨ ਕੀਤੇ ਗੁਰੂ ਪਿਆਰਿਓ। ਅਤੇ ਉਹ ਜਿਹੜੇ ਮਹਾਂਪੁਰਖ ਸੀਗੇ ਨਾ, ਅਤੇ ਜਦੋਂ ਉਹਨਾਂ ਨੇ ਬਚਨ ਹੀ ਕਰ ਦਿੱਤੇ ਤਾਂ ਇੱਕ ਸਾਧ ਬਚਨ ਅਟਲਾਦਾ, ਅਤੇ ਫਿਰ ਉਹਨਾਂ ਨੇ ਇਹ ਵੀ ਕਹਿ ਦਿੱਤਾ ਇਹ ਘਰ ਵਿੱਚ ਪੁੱਤਰ ਹੋਇਆ ਨਾ ਪੈਦਾ ਅਤੇ ਉਹਨੂੰ ਸਿੱਖੀ ਵਾਲੇ ਪਾਸੇ ਲਾਇਓ, ਉਹਨੂੰ ਵਾਹਿਗੁਰੂ ਦੇ ਸੰਗ ਉਹਨੂੰ ਜੋੜਨਾ। ਇਸ ਤਰ੍ਹਾਂ ਮਹਾਂਪੁਰਖਾਂ ਨੇ ਉੱਥੇ ਭਾਈ ਪ੍ਰਸ਼ਾਦਾ ਛਕਿਆ। ਤਾਂ ਇਹ ਮਹਾਂਪੁਰਖਾਂ ਵਿੱਚ ਕਲਾ ਹੁੰਦੀ ਆ ਆਪਾਂ ਜਾਣਦੇ ਹਾਂ, ਇਹ ਨਾਮ ਦੀ ਕਮਾਈ ਵਾਲਿਆਂ ਦੀਆਂ ਬਰਕਤਾਂ ਜੀ। ਮਹਾਂਪੁਰਖਾਂ ਦੇ ਜਿਹੜੇ ਬੋਲ ਸੀਗੇ ਸੱਚੇ ਹੋਏ, ਕਿਉਂਕਿ ਮਹਾਂਪੁਰਖ ਕਹਿ ਕੇ ਅਲੋਪ ਹੀ ਹੋ ਗਏ, ਉਹ ਮੁੜ ਕੇ ਮਿਲੇ ਹੀ ਨਹੀਂ, ਕਿੱਧਰ ਨੂੰ ਗਏ ਪਤਾ ਨਹੀਂ ਸੀ ਲੱਗਾ। ਪੁੱਤਰ ਘਰ ਵਿੱਚ ਪੈਦਾ ਹੋ ਗਿਆ, ਭਾਈ ਭਗਤੂ ਜੀ ਮਾਤਾ ਜਿਉਣੀ ਜੀ ਬਹੁਤ ਖੁਸ਼ ਹੋਏ, ਉਹਨਾਂ ਸੱਚੇ ਪਾਤਸ਼ਾਹ ਜੀ ਦਾ ਲੱਖ ਲੱਖ ਧੰਨਵਾਦ ਕੀਤਾ। ਘਰ ਵਿੱਚ ਮੱਝਾਂ ਲਵੇਰੀਆਂ ਸੀ, ਅੰਨ ਪਾਣੀ ਦੀ ਕੋਈ ਤੋਟ ਨਹੀਂ ਸੀਗੀ, ਇਸ ਕਰਕੇ ਜਿਹੜਾ ਘਰ ਵਿੱਚ ਬੱਚਾ ਪੈਦਾ ਹੋਇਆ ਉਹਦਾ ਨਾਮ ਦੀਪ ਰੱਖਿਆ। ਅਤੇ ਆਪਾਂ ਪਿਆਰ ਦੇ ਨਾਲ ਸ਼ਹੀਦ ਬਾਬਾ ਦੀਪ ਸਿੰਘ ਜੀ ਕਹਿੰਦੇ ਹਾਂ। ਗੁਰੂ ਪਿਆਰਿਓ, ਬਾਬਾ ਦੀਪ ਸਿੰਘ ਜੀ ਛੇਤੀ ਛੇਤੀ ਜਵਾਨ ਹੋ ਗਏ, 5 ਸਾਲ ਦੀ ਉਮਰ ਤੋਂ ਹੀ ਆਪਣੇ ਪਿਤਾ ਜੀ ਦੇ ਨਾਲ ਕੰਮ ਕਾਜ ਵਿੱਚ ਹੱਥ ਵਟਾਉਣ ਲੱਗੇ। ਜਦੋਂ 10 ਸਾਲਾਂ 12 ਸਾਲਾਂ ਦੇ ਹੋਏ, ਉਹਨਾਂ ਦਾ ਸਰੀਰ ਬੜਾ ਨਰੋਆ ਤੰਦਰੁਸਤ ਹੋਣ ਕਰਕੇ ਕਬੱਡੀ ਖੇਡਣ ਲੱਗੇ, ਕੁਸ਼ਤੀਆਂ ਵੀ ਲੜਦੇ। ਉਹਨਾਂ ਦੇ ਹਾਣ ਦੇ ਬੱਚੇ ਉਹਨਾਂ ਨੂੰ ਆਪਣਾ ਲੀਡਰ ਮੰਨਦੇ, ਪਰ ਘਰ ਦੇ ਕੰਮ ਕਾਜ ਵਿੱਚ ਢਿੱਲ ਨਹੀਂ ਸੀ ਹੋਣ ਦਿੱਤੀ ਬਾਬਾ ਦੀਪ ਸਿੰਘ ਜੀ ਨੇ। ਹੁਣ ਆਪ ਹਲ ਵਾਹੁੰਦੇ ਆ, ਖੂਹ ਤੋਂ ਖੇਤਾਂ ਨੂੰ ਪਾਣੀ ਲਾਉਂਦੇ ਆ, ਵੇਲਣੇ ਅਤੇ ਕਮਾਦ ਪੀੜਦੇ ਆ। ਭਾਈ ਭਗਤੂ ਜੀ ਨੂੰ ਕੰਮਾਂ ਰੱਖਣ ਦੀ ਲੋੜ ਨਹੀਂ ਸੀਗੀ, ਪਰ ਉਹ ਆਪਣੇ ਇਕਲੌਤੇ ਪੁੱਤਰ ਤੋਂ ਕੰਮ ਨਹੀਂ ਸੀ ਬਹੁਤਾ ਲੈਣਾ ਚਾਹੁੰਦੇ, ਕਿਉਂਕਿ ਉਹ ਚਾਹੁੰਦੇ ਸੀ ਵੀ ਇਹ ਗੁਰੂ ਘਰ ਨਾਲ ਵੀ ਜੁੜੇ। ਇਸ ਲਈ ਜਿੰਨੀ ਵੀ ਬਾਣੀ ਪਿਤਾ ਜੀ ਨੂੰ ਭਾਈ ਭਗਤੂ ਜੀ ਨੂੰ ਜਵਾਨੀ ਯਾਦ ਸੀਗੀ, ਉਹਨਾਂ ਨੇ ਬਾਬਾ ਦੀਪ ਸਿੰਘ ਜੀ ਨੂੰ ਆਪਣੇ ਪੁੱਤਰ ਨੂੰ ਸਰਵਣ ਕਰਵਾਈ ਅਤੇ ਕੰਠ ਵੀ ਕਰਵਾਈ। ਕਹਿੰਦੇ ਪੁੱਤਰ ਬਾਣੀ ਕੰਠ ਕਰ। ਇਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਦੇ ਅੰਦਰ ਬਾਣੀ ਨਾਲ ਪਿਆਰ ਹੋ ਗਿਆ, ਗੁਰੂ ਪਿਆਰ ਦੀ ਤਾਂਘ ਵੱਧਦੀ ਗਈ। ਉਸ ਸਮੇਂ 1699 ਦੀ ਵਿਸਾਖੀ ਵਾਲੇ ਦਿਨ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਣਾ ਕੀਤੀ, ਉਹਨਾਂ 5 ਪਿਆਰੇ ਨੂੰ ਅੰਮ੍ਰਿਤ ਛਕਾ ਕੇ ਫਿਰ ਆਪ ਉਹਨਾਂ ਦੇ ਪਾਸੋਂ ਛਕਿਆ, ਬਾਅਦ ਵਿੱਚ 1000 ਸਿੱਖਾਂ ਨੂੰ ਅੰਮ੍ਰਿਤ ਛਕਾਇਆ, ਖਾਲਸੇ ਦੀ ਸਾਜਨਾ ਦੀ ਖਬਰ ਸਾਰੇ ਭਾਰਤ ਵਿੱਚ ਫੈਲ ਗਈ, ਦੂਰ ਦੂਰ ਤੱਕ ਫੈਲਣੀ ਸ਼ੁਰੂ ਹੋਈ। ਇਹ ਖਬਰ ਪਹੂ ਪਿੰਡ ਵੀ ਪਹੁੰਚੀ ਆ। ਜਦੋਂ ਬਾਬਾ ਜੀ ਨੇ ਦੀਪ ਸਿੰਘ ਜੀ ਨੇ ਸੁਣਿਆ ਨਾ, ਉਹਨਾਂ ਨੂੰ ਬੜੀ ਖੁਸ਼ੀ ਹੋਈ, ਉਹਨਾਂ ਨੇ ਆਪਣੇ ਮਾਤਾ ਪਿਤਾ ਜੀ ਨਾਲ ਸਾਰੀ ਗੱਲ ਸਾਂਝੀ ਕੀਤੀ। ਕਹਿਣ ਲੱਗੇ ਗੁਰੂ ਜੀ ਨੇ ਇੱਕ ਅਲੌਕਿਕ ਖਾਲਸਾ ਪੈਦਾ ਕੀਤਾ ਅਤੇ ਉਹ ਅੰਮ੍ਰਿਤ ਛਕਾਉਂਦੇ ਨੇ ਅਤੇ ਬੰਦਾ ਜਿਹੜਾ ਹੈ ਗਿੱਦੜਾਂ ਤੋਂ ਸ਼ੇਰ ਬਣ ਜਾਂਦਾ, ਬੱਕਰੀਆਂ ਤੋਂ ਸ਼ੇਰ ਬਣ ਜਾਂਦਾ। ਸਾਡੇ ਪਿੰਡ ਦੇ ਕੁਝ ਲੋਕ ਵਿਸਾਖੀ 'ਤੇ ਅਨੰਦਪੁਰ ਸਾਹਿਬ ਪਿਤਾ ਜੀ ਅੰਮ੍ਰਿਤ ਛਕਣ ਜਾ ਰਹੇ ਆ, ਸਾਨੂੰ ਵੀ ਜ਼ਰੂਰ ਜਾਣਾ ਚਾਹੀਦਾ। ਮਾਤਾ ਜੀ ਪਿਤਾ ਜੀ ਬਾਬਾ ਦੀਪ ਸਿੰਘ ਜੀ ਦੀ ਗੱਲ ਸੁਣ ਕੇ ਬਹੁਤ ਖੁਸ਼ ਹੋਏ। ਉਦੋਂ ਤਾਂ ਨਾਮ ਦੇ ਪਿੱਛੇ ਅਜੇ ਸਿੰਘ ਨਹੀਂ ਨਾ ਲੱਗਾ, ਨਾਮ ਦੀਪ ਹੀ ਆ ਉਹਨਾਂ ਦਾ, ਇਹ ਵੀ ਥੋੜ੍ਹਾ ਜਿਹਾ ਇੱਥੇ ਕਹਿਣਾ ਜ਼ਰੂਰੀ ਆ। ਭਾਈ ਭਗਤੂ ਜੀ ਕਹਿਣ ਲੱਗੇ, ਸਾਨੂੰ ਕਾਫੀ ਚਿਰ ਹੋ ਗਿਆ ਗੁਰੂ ਦੇ ਦਰਸ਼ਨ ਕੀਤੇ ਹਾਂ, ਅਸੀਂ ਤਾਂ ਕਈ ਸਾਲਾਂ ਦਾ ਦਸਵੰਧ ਵੀ ਨਹੀਂ ਭੇਜਿਆ, ਇਸ ਲਈ ਆਪਣਾ ਗੱਡਾ ਨਾਲ ਲੈ ਕੇ ਚੱਲਦੇ ਹਾਂ, ਉੱਤੇ ਕਣਕ ਦੀਆਂ ਬੋਰੀਆਂ ਗੁੜ ਘਿਓ ਆਦਿ ਰੱਖ ਲਵਾਂਗੇ, ਕੁਝ ਬਜ਼ੁਰਗ ਔਰਤਾਂ ਵੀ ਉੱਤੇ ਬੈਠ ਜਾਣਗੀਆਂ, ਤੂੰ ਆਪਣਾ ਘੋੜਾ ਦੀਪ ਨਾਲ ਲੈ ਲਵੀਂ। ਬਾਬਾ ਦੀਪ ਸਿੰਘ ਜੀ ਇਹ ਸੁਣ ਕੇ ਬਹੁਤ ਖੁਸ਼ ਹੋ ਜਾਂਦੇ ਆ। ਉਸੇ ਵੇਲੇ ਹੀ ਉਹਨਾਂ ਨੇ ਆਪਣੇ ਯਾਰਾਂ ਦੋਸਤਾਂ ਨਾਲ ਗੱਲਾਂ ਕੀਤੀਆਂ, ਅਨੰਦਪੁਰ ਦੀ ਯਾਤਰਾ ਬਾਰੇ ਦੱਸਣਾ ਕੀਤਾ। ਉਸ ਸਮੇਂ ਬਾਬਾ ਦੀਪ ਸਿੰਘ ਜੀ ਦੀ ਜਿਹੜੀ ਉਮਰ ਆ ਨਾ, 18 ਸਾਲ ਦੇ ਨੇੜੇ ਸੀਗੀ। ਉਹ ਬੜੇ ਗਠੀਲੇ ਮੁੱਛ ਫੁੱਟ ਜਵਾਨ ਸੀਗੇ, ਜਿਨ੍ਹਾਂ ਦਾ ਉੱਚਾ ਲੰਮਾ ਕੱਦ, ਚੌੜੀ ਛਾਤੀ, ਕਮਾਏ ਹੋਏ ਸਰੀਰ ਨੂੰ ਵੇਖ ਕੇ ਲੋਕ ਵੇਖਦੇ ਰਹਿ ਜਾਂਦੇ ਸੀ। ਆਪਣੇ ਘਰ ਦੀ ਜ਼ਿੰਮੇਵਾਰੀ ਉਹਨਾਂ ਗਵਾਂਢੀਆਂ ਦੇ ਜ਼ਿੰਮੇ ਲਾਈ ਆ,
ਤੇ ਕੰਮ ਕਾਜ ਲਈ ਦੋ ਨੌਕਰ ਰੱਖ ਦਿੱਤੇ ਆ। ਅਤੇ ਇਸ ਤਰ੍ਹਾਂ ਉਹਨਾਂ ਨੌਕਰਾਂ ਨੂੰ ਅਗੇਤਰਾ ਹੀ ਦਾਣਾ ਫੱਕਾ ਦੇ ਕੇ ਖੁਸ਼ ਕਰਤਾ। ਕੁਝ ਦਿਨਾਂ ਬਾਅਦ ਫਿਰ ਤਿਆਰੀਆਂ ਜਿਹੜੀਆਂ ਆਰੰਭ ਹੋਈਆਂ। ਗੱਡੇ ਦੇ ਉੱਪਰ ਸਾਰਾ ਸਮਾਨ ਲੱਦ ਲਿਆ ਅਤੇ ਚੱਲ ਪਏ ਅਨੰਦਪੁਰ ਸਾਹਿਬ ਦੇ ਵੱਲ। ਗੱਡੇ 'ਤੇ ਸਵਾਰ ਹੋ ਕੇ ਜਦੋਂ ਗਏ ਆ ਨਾ, ਅਤੇ ਰਸਤੇ ਵਿੱਚ ਅੰਮ੍ਰਿਤ ਛਕਣ ਦੀਆਂ ਹੀ ਗੱਲਾਂ ਕੀਤੀਆਂ ਅਤੇ ਪੰਜਾਂ ਕਕਾਰਾਂ ਦੇ ਬਾਰੇ ਕੁਝ ਸਿੱਖਾਂ ਨੇ ਦੱਸਿਆ। ਬਾਬਾ ਦੀਪ ਸਿੰਘ ਜੀ ਨੇ ਅਸਲ ਦੇ ਵਿੱਚ ਜਨਮ ਤੋਂ ਹੀ ਵਾਲ ਨਹੀਂ ਸੀ ਕਦੇ ਕਟਾਏ। ਉਹਨਾਂ ਨੇ ਕਦੇ ਆਪਣੇ ਸ਼ੁਰੂ ਤੋਂ ਹੀ ਵਾਲ ਨਹੀਂ ਸੀ ਕੱਟੇ, ਜਨਮ ਵਾਲੇ ਹੀ ਕੇਸ ਸੀਗੇ ਅਤੇ ਸਿਰ ਦੇ ਉੱਪਰ ਜੂੜਾ ਕਰਦੇ ਸੀ ਆਪ ਜੀ ਨੂੰ। ਸਾਰੀਆਂ ਤਿਆਰੀਆਂ ਹੋ ਗਈਆਂ ਅਤੇ ਸਾਰੇ ਜਾਣੇ ਚੱਲੇ ਹਨ ਅਤੇ ਮਹਾਰਾਜ ਜੀ ਦੇ ਅਨੰਦਪੁਰ ਸਾਹਿਬ ਪਹੁੰਚ ਕੇ ਦਰਸ਼ਨ ਕੀਤੇ ਆ, ਗੁਰੂ ਸਾਹਿਬ ਜੀ ਨੂੰ ਮੱਥਾ ਟੇਕਿਆ। ਜਦੋਂ ਬਾਬਾ ਦੀਪ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਮੱਥਾ ਟੇਕਣ ਗਏ ਨਾ, ਕਾਫੀ ਸਮਾਂ ਗੁਰੂ ਜੀ ਵੱਲ ਇੱਕ ਟੱਕ ਹੋ ਕੇ ਮਹਾਰਾਜ ਜੀ ਵੱਲ ਦੇਖਦੇ ਰਹੇ। ਗੁਰੂ ਮਹਾਰਾਜ ਮੁਸਕਰਾਏ, ਕਹਿਣ ਲੱਗੇ, ਗੁਰਮੁਖਾ ਕੀ ਨਾਂ ਏ ਤੇਰਾ? ਅੱਗੋਂ ਬੜੀ ਨਿਮਰਤਾ ਵਿੱਚ ਆਵਾਜ਼ ਆਈ, ਸੱਚੇ ਪਾਤਸ਼ਾਹ ਮੇਰਾ ਨਾਮ ਦੀਪ ਹੈ। ਇਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਨੇ ਪਹਿਲੀ ਵਾਰ ਕਲਗੀਧਰ ਮਹਾਰਾਜ ਜੀ ਦੇ ਨਾਲ ਇਹ ਮੁਲਾਕਾਤ ਕੀਤੀ। ਵਿਸਾਖੀ ਵਾਲੇ ਦਿਨ ਫਿਰ ਉੱਥੇ ਐਲਾਨ ਹੋ ਗਿਆ, ਜਿਨ੍ਹਾਂ ਨੇ ਵੀ ਭਾਈ ਅੰਮ੍ਰਿਤ ਛਕਣਾ ਨਾਮ ਲਿਖਾਓ ਆਪਣੇ, ਅਤੇ ਸਵੇਰੇ ਇਸ਼ਨਾਨ ਕਰਕੇ ਕੇਸੀ, ਕਸ਼ਹਿਰਾ, ਕੰਘਾ, ਕੜਾ, ਕਿਰਪਾਨ ਆਦਿ ਭਾਈ ਤਿਆਰ ਬਰ ਤਿਆਰ ਹੋ ਕੇ ਦੀਵਾਨ 'ਚ ਆ ਜਿਓ। ਭਾਈ ਭਗਤੂ, ਮਾਤਾ ਜਿਉਣੀ ਜੀ ਅਤੇ ਬਾਬਾ ਦੀਪ ਜੀ ਨੇ ਅਤੇ ਆਪਣਾ ਨਾਂ ਦੀਵਾਨ ਵਿੱਚ ਲਿਖਾ ਦਿੱਤਾ। ਉਦੋਂ ਨਾਮ ਦੀਪ ਹੀ ਸੀਗਾ। ਫਿਰ ਜਦੋਂ ਅੰਮ੍ਰਿਤ ਛਕ ਲਿਆ, ਹੁਣ ਭਾਈ ਭਗਤ ਸਿੰਘ ਅਤੇ ਮਾਤਾ ਜੀਵਨ ਕੌਰ ਅਤੇ ਭਾਈ ਦੀਪ ਸਿੰਘ ਜੀ ਹੋ ਗਏ। ਨਵੇਂ ਉਹਨਾਂ ਨੇ ਚੋਲੇ ਪਾਏ ਹੋਏ ਆ, ਗਲਾਂ ਵਿੱਚ ਕਿਰਪਾਨਾਂ ਪਹਿਨੀਆਂ ਹੋਈਆਂ, ਸਜਾਈਆਂ ਹੋਈਆਂ, ਬਹੁਤ ਸੋਹਣੇ ਲੱਗ ਰਹੇ ਆ। ਜਦੋਂ ਅੰਮ੍ਰਿਤ ਛਕ ਲਿਆ, ਗੁਰੂ ਜੀ ਨੇ ਫਿਰ ਸਿੱਖ ਰਹਿਤ ਮਰਿਆਦਾ ਬਾਰੇ ਦੱਸਿਆ। ਸਿੱਖਾਂ ਨੂੰ ਪੰਜ ਕਕਾਰ, ਕੰਘਾ, ਕੜਾ, ਕਸ਼ਹਿਰਾ, ਕਿਰਪਾਨ, ਕੇਸਾਂ ਦੀ ਰਹਿਤ ਰੱਖਣੀ ਚਾਹੀਦੀ ਆ। ਸਰੀਰ ਦਾ ਕੋਈ ਰੋਮ ਨਹੀਂ ਕਟਾਉਣਾ, ਤੰਬਾਕੂ ਅਤੇ ਸ਼ਰਾਬ ਦਾ ਭਾਈ ਸੇਵਨ ਨਹੀਂ ਕਰਨਾ, ਕੁੱਠਾ ਮਾਸ ਨਹੀਂ ਖਾਣਾ, ਪਰਾਈ ਇਸਤਰੀ ਦਾ ਸੰਗ ਨਹੀਂ ਕਰਨਾ। ਇਸ ਤੋਂ ਉਪਰੰਤ ਮੜੀਆਂ, ਮਸਾਣਾਂ, ਕਬਰਾਂ, ਮੂਰਤੀਆਂ, ਤਸਵੀਰਾਂ ਦੀ ਪੂਜਾ ਨਹੀਂ ਕਰਨੀ। ਹਰ ਵੇਲੇ ਗੁਰੂ ਦੀ ਬਾਣੀ ਦਾ ਨਾਮ ਜਪਣਾ ਹੈ ਅਤੇ ਵੰਡ ਕੇ ਛਕਣਾ ਹੈ। ਇਸ ਤਰ੍ਹਾਂ ਫਿਰ ਉੱਥੇ ਸਾਰੀ ਜਿਹੜੀ ਮਰਿਆਦਾ ਅੱਜ ਵੀ ਦੱਸੀ ਜਾਂਦੀ ਆ ਨਾ, ਅਤੇ ਗੁਰੂ ਪਿਆਰਿਓ, ਉੱਥੇ ਫਿਰ ਇਹ ਚੀਜ਼ਾਂ ਸਾਰੀਆਂ ਹੀ ਦੱਸੀਆਂ ਗਈਆਂ। ਬਾਬਾ ਦੀਪ ਸਿੰਘ ਜੀ ਜਿਹੜੇ ਸੀ ਨਾ, ਗੁਰੂ ਮਹਾਰਾਜ ਦੀ ਜਿਹੜੀ ਫੌਜ ਸੀਗੀ, ਉਹਨਾਂ ਨੂੰ ਦੇਖਣ ਲਈ ਵੀ ਚਲੇ ਜਾਂਦੇ। ਉੱਥੇ ਵੇਖਦੇ, ਹਥਿਆਰਾਂ ਦਾ ਅਧਿਐਨ ਕਰਦੇ, ਦੇਖਦੇ ਘੋੜ ਸਵਾਰੀ, ਗੱਤਕੇਬਾਜ਼ੀ, ਤੀਰ ਅੰਦਾਜ਼ੀ ਕਿੱਦਾਂ ਹੁੰਦੀ ਆ। ਉਹਨਾਂ ਨੇ ਦੇਖਿਆ ਕਿ ਇੱਥੇ ਸਿਖਲਾਈ ਵੀ ਦਿੱਤੀ ਜਾਂਦੀ, ਵਿੱਦਿਆ ਵੀ ਦਿੱਤੀ ਜਾਂਦੀ ਆ। ਪੰਜਾਬੀ, ਹਿੰਦੀ, ਫਾਰਸੀ, ਸੰਸਕ੍ਰਿਤ ਦੇ ਵਿਦਵਾਨ ਰੱਖੇ ਹੋਏ ਆ, ਜਿਹੜੇ ਇੱਕ ਪੈਰ ਰੋਜ਼ ਸਿੱਖਿਆ ਦਿੰਦੇ ਆ। ਇਸ ਤਰ੍ਹਾਂ ਖਾਲਸਾ ਦਲ ਕੋਈ ਅਨਪੜ੍ਹ ਜਾਂ ਉੱਜੜਾਂ ਦੀ ਫੌਜ ਨਹੀਂ ਸੀਗੀ ਗੁਰੂ ਪਿਆਰਿਓ, ਇਹਦੇ ਵਿੱਚ ਬੜੇ ਨਾਮਵਾਰ ਵਿਦਵਾਨ ਸੀਗੇ। ਸਭ ਕੁਝ ਭਾਈ ਦੀਪ ਸਿੰਘ ਜੀ ਨੇ ਦੇਖ ਕੇ ਨਾ ਪੱਕਾ ਇਰਾਦਾ ਕਰ ਲਿਆ ਬਾਬਾ ਜੀ ਨੇ ਕਿ ਮੈਂ ਹੁਣ ਗੁਰੂ ਜੀ ਦੇ ਕੋਲ ਹੀ ਰਹਾਂਗਾ, ਇੱਥੇ ਵਿੱਦਿਆ ਪੜ੍ਹਨੀ ਆ, ਸ਼ਾਸਤਰ ਚਲਾਉਣੇ ਸਿੱਖੂੰਗਾ। ਉਹਨਾਂ ਨੇ ਆਪਦੇ ਮਨ ਦੀ ਗੱਲ ਮਾਂ ਪਿਓ ਨੂੰ ਦੱਸੀ ਆ, ਮਾਤਾ ਜੀ ਨੂੰ, ਪਿਤਾ ਜੀ ਨੂੰ ਦੱਸੀ। ਉਹਨਾਂ ਨੇ ਕਿਹਾ ਵੀ ਤੂੰ ਇੱਕ ਲੌਤਾ ਪੁੱਤਰ ਆ ਸਾਡਾ, ਅਸੀਂ ਤੇਰਾ ਵਿਆਹ ਵੀ ਕਰਨਾ, ਅਸੀਂ ਤੈਨੂੰ ਭਾਵ ਕਿ ਛੋਟੇ ਛੋਟੇ ਪੋਤੇ ਪੋਤੀਆਂ ਨਾਲ ਖੇਡ ਕੇ ਆਪਦਾ ਦਿਲ ਵੀ ਪਰਚਾਉਣਾ, ਇਵੇਂ ਬਈ ਤੈਨੂੰ ਅਸੀਂ ਇੱਥੇ ਛੱਡ ਨਹੀਂ ਸਕਦੇ। ਫਿਰ ਬਾਬਾ ਦੀਪ ਸਿੰਘ ਜੀ ਕਹਿੰਦੇ ਇਸ ਤਰ੍ਹਾਂ ਕਰਦੇ ਹਾਂ, ਆਪਾਂ ਗੁਰੂ ਪਾਤਸ਼ਾਹ ਜੀ ਤੋਂ ਆਗਿਆ ਲਈਏ ਤੁਰਨ ਤੋਂ ਪਹਿਲਾਂ। ਜਦੋਂ ਆਗਿਆ ਲੈਣ ਗਏ ਨਾ, ਅਤੇ ਬਾਬਾ ਦੀਪ ਸਿੰਘ ਜੀ ਆਏ, ਕਲਗੀਧਰ ਮਹਾਰਾਜ ਜੀ ਦੇ ਚਰਣਾਂ 'ਤੇ ਮੱਥਾ ਟੇਕਿਆ। ਕਹਿੰਦੇ ਮਹਾਰਾਜ, ਮੈਂ ਪਿੰਡ ਨਹੀਂ ਜਾਣਾ, ਮੈਂ ਤਾਂ ਆਪ ਜੀ ਦੀ ਸੇਵਾ ਵਿੱਚ ਰਹਿਣਾ ਚਾਹੁੰਦਾ। ਗੁਰੂ ਜੀ ਨੇ ਬਾਬਾ ਦੀਪ ਸਿੰਘ ਜੀ ਨੂੰ ਫੜ ਕੇ ਆਪਦੀ ਛਾਤੀ ਨਾਲ ਲਾਇਆ, ਅਤੇ ਭਾਈ ਭਗਤ ਸਿੰਘ ਜੀ ਅਤੇ ਮਾਤਾ ਜੀਵਨ ਕੌਰ ਜੀ, ਉਹਨਾਂ ਨੂੰ ਕਿਹਾ, ਮਹਾਂਪੁਰਸ਼ੋ, ਤੁਸੀਂ ਪਿੰਡ ਚੱਲੋ। ਇਹ ਬਾਬਾ ਦੀਪ ਸਿੰਘ ਜੀ ਨੂੰ ਕਿਹਾ, ਇਹ ਸਾਡੇ ਕੋਲ ਹੀ ਰਹਿਣ ਦਿਓ ਇਹਨਾਂ ਨੂੰ, ਇਹ ਸਿੱਖ ਕੌਮ ਦੇ ਦੀਪ ਬਣਨਾ ਇਹਨਾਂ ਨੇ, ਅਜਿਹੇ ਸੂਰਮੇ ਦੀ ਸਾਨੂੰ ਬਹੁਤ ਲੋੜ ਆ। ਅਤੇ ਭਾਈ ਭਗਤੂ ਜੀ, ਮਾਤਾ ਜੀਵਨ ਕੌਰ ਜੀ ਪਿੰਡ ਚਲੇ ਗਏ। ਇਸ ਤਰ੍ਹਾਂ ਜਿਹੜੇ ਬਾਬਾ ਦੀਪ ਸਿੰਘ ਜੀ ਸੀਗੇ, ਗੁਰੂ ਸੇਵਾ ਦੇ ਵਿੱਚ ਹਾਜ਼ਰ ਰਹਿਣ ਲੱਗੇ।
ਤਾਂ ਇਹ ਸਾਰੀਆਂ ਗੱਲਾਂ ਦਾ ਹੋਣਾ ਬਹੁਤ ਜ਼ਰੂਰੀ ਆ ਨਾ। ਸ਼ਹਾਦਤ ਬਾਰੇ ਆਪਾਂ ਨੂੰ ਥੋੜ੍ਹਾ ਬਹੁਤਾ ਪਤਾ, ਤਾਂ ਇਹ ਸੰਪੂਰਨ ਜਿਹੜੀ ਆਪਾਂ ਕਥਾ ਸਮਝਾਂਗੇ। ਤਾਂ ਅੱਗੇ ਉਹਨਾਂ ਦੀ ਜਿਹੜੀ ਵਿੱਦਿਆ ਹੈ, ਸਿਖਲਾਈ ਅਤੇ ਪੜ੍ਹਾਈ ਆ, ਉਹਦੇ ਬਾਰੇ ਵੀ ਥੋੜ੍ਹਾ ਜਿਹਾ ਆਪ ਜੀ ਜਾਣੋ ਜੀ। ਹੁਣ ਬਾਬਾ ਦੀਪ ਸਿੰਘ ਜੀ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਸੰਗਤ ਕੀਤੀ ਮਹਾਰਾਜ ਦੀ। ਸਵੇਰੇ ਉੱਠਦੇ, ਅੰਮ੍ਰਿਤ ਵੇਲੇ ਇਸ਼ਨਾਨ ਕਰਦੇ, ਕੀਰਤਨ ਸੁਣਨ ਜਾਂਦੇ। ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਪੜ੍ਹਾਉਣ ਵਾਸਤੇ ਪੰਜਾਬੀ, ਹਿੰਦੀ, ਅਰਬੀ, ਫਾਰਸੀ, ਸੰਸਕ੍ਰਿਤ ਦੇ ਵਿਦਵਾਨ ਅਧਿਆਪਕ ਨਿਯੁਕਤ ਕੀਤੇ ਹੋਏ ਸੀ। ਇਹ ਜਦੋਂ ਕੀਰਤਨ ਦੀ ਸਮਾਪਤੀ ਹੁੰਦੀ ਨਾ, ਬੱਚਿਆਂ ਨੂੰ ਵਿੱਦਿਆ ਪੜ੍ਹਾਉਂਦੇ, ਵੱਡਿਆਂ ਨੂੰ ਵਿੱਦਿਆ ਪੜ੍ਹਾਉਂਦੇ। ਸਿੱਖ ਬੜੀ ਸ਼ਰਧਾ ਪ੍ਰੇਮ ਨਾਲ ਪੜ੍ਹਦੇ। ਗੁਰੂ ਜੀ ਦਾ ਸੰਕਲਪ ਇਹ ਸੀਗਾ, ਹਥਿਆਰਾਂ ਦੇ ਨਾਲ ਨਾਲ ਇਹਨਾਂ ਦੀ ਸਿਖਲਾਈ ਨਾਲ ਪੜ੍ਹਾਈ ਵੀ ਬਹੁਤ ਜ਼ਰੂਰੀ ਆ। ਬਾਬਾ ਦੀਪ ਸਿੰਘ ਜੀ ਨੇ ਬਹੁਤ ਵਧੀਆ, ਉਹਨਾਂ ਦੀ ਸੁੰਦਰ ਲਿਖਾਈ ਸੀ, ਪੰਜਾਬੀ ਬੜੀ ਜਲਦੀ ਸਿੱਖ ਲਈ। ਇਸ ਤੋਂ ਬਾਅਦ ਉਹਨਾਂ ਨੇ ਬ੍ਰਿਜ ਭਾਸ਼ਾ, ਫਿਰ ਸੰਸਕ੍ਰਿਤ, ਫਿਰ ਫਾਰਸੀ, ਫਿਰ ਅਰਬੀ ਵੀ ਸਿੱਖੀ ਆ ਬਾਬਾ ਦੀਪ ਸਿੰਘ ਜੀ ਨੇ। ਉਹਨਾਂ ਦੇ ਅਧਿਆਪਕ ਉਹਨਾਂ ਦੀ ਬਹੁਤ ਉਸਤਾਦ ਪ੍ਰਸ਼ੰਸਾ ਕਰਦੇ, ਗੁਰੂ ਗੋਬਿੰਦ ਸਿੰਘ ਜੀ ਨੂੰ ਵੀ ਦੱਸਦੇ। ਗੁਰੂ ਜੀ ਕਹਿੰਦੇ, ਸਾਡਾ ਦੀਪ ਸਿੰਘ ਹੈ ਨਾ ਜਿਹੜਾ, ਆਪ ਪੜ੍ਹਾਈ ਕਰਕੇ ਇਹਦੀ ਰੋਸ਼ਨੀ ਨੂੰ ਸਾਡੇ ਸਿੱਖਾਂ 'ਚ ਵੰਡੇਗਾ। ਸ਼ਾਸਤਰ ਵਿੱਦਿਆ ਦੀ ਸਿਖਲਾਈ ਇਹਨਾਂ ਨੇ ਲਈ। ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਚੰਗੇ ਉਸਤਾਦ ਤੋਂ ਹੀ ਚੰਗਾ ਸਿੱਖਿਆ ਜਾ ਸਕਦਾ। ਫਿਰ ਇਹਨਾਂ ਨੇ ਘੋੜ ਵਿੱਦਿਆ, ਨੇਜੇਬਾਜ਼ੀ, ਤਲਵਾਰ ਚਲਾਉਣੀ, ਬੰਦੂਕ ਚਲਾਉਣੀ ਅਤੇ ਨਾਲ ਹੋਰ ਵੀ ਕਈ ਤਰ੍ਹਾਂ ਦੀਆਂ ਸਿੱਖਿਆਵਾਂ ਹਾਸਲ ਕੀਤੀਆਂ। ਬਾਬਾ ਦੀਪ ਸਿੰਘ ਜੀ ਨੂੰ ਸ਼ਿਕਾਰ ਖੇਡਣ ਦਾ ਵੀ ਸ਼ੌਂਕ ਸੀਗਾ। ਜਦੋਂ ਗੁਰੂ ਜੀ ਸ਼ਿਕਾਰ ਖੇਡਣ ਜਾਂਦੇ ਤਾਂ ਬਾਬਾ ਦੀਪ ਸਿੰਘ ਜੀ ਉਹਨਾਂ ਦੇ ਨਾਲ ਜਾਂਦੇ। ਇੱਕ ਵਾਰੀ ਗੱਲ ਆ, ਇੱਕ ਸ਼ੇਰ ਨੇ ਨਾ ਨਿਕਲ ਕੇ ਜੰਗਲ ਦੇ ਵਿੱਚੋਂ ਉਹਨਾਂ ਦੇ ਘੋੜੇ 'ਤੇ ਹਮਲਾ ਕਰਤਾ ਅਤੇ ਬਾਬਾ ਦੀਪ ਸਿੰਘ ਜੀ ਨੇ ਉਸੇ ਵੇਲੇ ਘੋੜੇ ਤੋਂ ਛਾਲ ਮਾਰ ਕੇ ਸ਼ੇਰ ਦੇ ਸਾਹਮਣੇ ਹੋ ਕੇ, ਅਤੇ ਡੋਲੇ ਨਹੀਂ ਘਬਰਾਏ, ਨਹੀਂ ਸ਼ੇਰ ਸਗੋਂ ਘਬਰਾ ਗਿਆ। ਲਸ਼ਕ ਦੇ ਖੰਡੇ ਨੂੰ ਵੇਖ ਕੇ ਉਹ ਭੱਜਣਾ ਚਾਹੁੰਦਾ ਸੀਗਾ। ਚਾਰ ਚਫੇਰੇ ਹੋਰ ਸ਼ਿਕਾਰੀ ਵੇਖ ਕੇ ਬਾਬਾ ਦੀਪ ਸਿੰਘ ਜੀ 'ਤੇ ਹਮਲਾ ਕਰਨ ਤੋਂ ਬਗੈਰ ਕੋਈ ਹੋਰ ਚਾਰਾ ਹੀ ਨਹੀਂ ਰਿਹਾ। ਛਾਲ ਮਾਰ ਕੇ ਉਹ ਬਾਬਾ ਦੀਪ ਸਿੰਘ ਜੀ 'ਤੇ ਝਪਟ ਪਿਆ, ਪਰ ਬਾਬਾ ਦੀਪ ਸਿੰਘ ਜੀ ਨੇ ਉਹਦੇ ਹਮਲੇ ਨੂੰ ਆਪਣੀ ਢਾਲ 'ਤੇ ਡੱਕ ਲਿਆ ਅਤੇ 10 ਸੇਰ ਤੋਂ ਵੀ ਵੱਧ ਭਾਰ ਸੀਗਾ ਜਿਹੜੇ ਖੰਡੇ ਦਾ, ਐਸਾ ਵਾਰ ਕੀਤਾ ਸ਼ੇਰ ਦੇ ਦੋ ਟੋਟੇ ਟੋਟੇ ਹੋ ਗਏ। ਗੁਰੂ ਸਾਹਿਬ ਜੀ ਨੇ ਇਹ ਨਜ਼ਾਰਾ ਆਪਣੇ ਅੱਖੀਂ ਵੇਖਿਆ ਸੀਗਾ। ਘੋੜੇ ਤੋਂ ਉੱਤਰ ਕੇ ਆਏ ਅਤੇ ਬਾਬਾ ਦੀਪ ਸਿੰਘ ਜੀ ਨੂੰ ਪਿਆਰ ਦਾ ਥਾਪੜਾ ਦੇ ਕੇ ਫਰਮਾਇਆ। ਬਾਬਾ ਦੀਪ ਸਿੰਘ ਜੀ ਨੂੰ ਕਿਹਾ ਸੀ, ਤੂੰ ਸਿੱਖ ਕੌਮ ਦਾ ਇੱਕ ਮਹਾਨ ਸੂਰਬੀਰ ਹੋਵੇਂਗਾ, ਸਾਨੂੰ ਤੇਰੇ 'ਤੇ ਬਹੁਤ ਮਾਣ ਆ। ਅਤੇ ਬਾਬਾ ਦੀਪ ਸਿੰਘ ਜੀ ਨੇ ਪਤਾ ਕੀ ਕਿਹਾ ਸੀਗਾ, ਮਹਾਰਾਜ ਸਭ ਗੁਣ ਤੇਰੇ ਮੈਂ ਨਾਹੀਂ ਕੋਏ, ਗੁਰੂ ਜੀ ਇਹ ਤੁਹਾਡੀ ਬਖਸ਼ਿਸ਼ ਆ, ਮੇਰੇ ਵਿੱਚ ਇੰਨਾ ਜ਼ੋਰ ਤੁਹਾਡੀ ਕਿਰਪਾ ਦੇ ਨਾਲ ਹੀ ਆਇਆ ਹੈ, ਹੁਣ ਮੇਰਾ ਆਤਮ ਵਿਸ਼ਵਾਸ ਵੀ ਵੱਧ ਗਿਆ। ਜਦੋਂ ਮੈਂ ਇੱਥੇ ਆਇਆ ਸੀਗਾ, ਆਇਆ ਸੀ ਨਵਾਂ, ਮੈਂ ਚਿੜੀ ਵੀ ਨਹੀਂ ਸੀ ਮਾਰ ਸਕਦਾ, ਮਹਾਰਾਜ ਆਪ ਜੀ ਨੇ ਏਡੀ ਕਿਰਪਾ ਕਰ ਦਿੱਤੀ ਆ। ਇਸ ਤਰ੍ਹਾਂ ਗੁਰੂ ਪਿਆਰਿਓ, ਅਤੇ ਉਦੋਂ ਫਿਰ ਬਾਬਾ ਦੀਪ ਸਿੰਘ ਜੀ ਦੇ ਘੋੜੇ ਦੀ ਪਿੱਠ 'ਚੋਂ ਲਹੂ ਸਿੰਮ ਰਿਹਾ ਸੀਗਾ, ਸ਼ੇਰ ਨੇ ਉਹਦੇ ਨੌਂਦਰਾਂ ਮਾਰਤੀਆਂ ਸੀ। ਬਾਬਾ ਜੀ ਨੂੰ ਘੋੜਿਆਂ ਨਾਲ ਇੰਨਾ ਪ੍ਰੇਮ ਸੀਗਾ, ਆਪਣੇ ਪਰਨੇ ਨਾਲ ਉਹਨਾਂ ਦਾ ਲਹੂ ਸਾਫ਼ ਕੀਤਾ, ਘੋੜੇ 'ਤੇ ਫਿਰ ਚੜ੍ਹ ਬੈਠੇ। ਬਹੁਤ ਪਿਆਰ ਕਰਦੇ ਸੀ ਘੋੜਿਆਂ ਨੂੰ, ਅਤੇ ਫਿਰ ਘੋੜੇ ਦਾ ਇਲਾਜ ਕਰਵਾਇਆ, ਫਿਰ ਉਹ ਠੀਕ ਹੋ ਗਿਆ ਸੀ ਇਹਨਾਂ ਦਾ ਘੋੜਾ। ਤਾਂ ਅਜਿਹੀਆਂ ਸਾਖੀਆਂ ਜਿਹੜੀਆਂ ਹਜੇ ਅਸੀਂ ਅਣਸੁਣੀਆਂ ਹਨ, ਇਹਨਾਂ ਨੂੰ ਸੁਣ ਕੇ ਬਹੁਤ ਸਾਨੂੰ ਜਗਿਆਸਾ ਮਿਲਦੀ ਆ ਜੀ, ਅਤੇ ਬਾਬਾ ਦੀਪ ਸਿੰਘ ਜੀ ਦੇ ਬਾਰੇ ਸਾਨੂੰ ਜਾਣਕਾਰੀ ਵੀ ਮਿਲਦੀ ਉਹਨਾਂ ਦੇ ਜੀਵਨ ਬਾਰੇ। ਜਦੋਂ ਅਨੰਦਪੁਰ ਸਾਹਿਬ ਜੀ ਦੇ ਕਿਲ੍ਹੇ ਨੂੰ ਮੁਗਲੀ ਫੌਜਾਂ ਅਤੇ ਪਹਾੜੀ ਰਾਜਿਆਂ ਨੇ 6-7 ਮਹੀਨੇ ਘੇਰਾ ਪਾਇਆ ਨਾ, ਗੁਰੂ ਸਾਹਿਬ ਜੀ ਨੇ ਹਾਰ ਨਾ ਮੰਨੀ, ਨਾ ਹੀ ਕਿਲ੍ਹਾ ਖਾਲੀ ਕੀਤਾ। ਫਿਰ ਉਹਨਾਂ ਨੇ ਕੁਰਾਨ ਸ਼ਰੀਫ ਦੀ ਕਸਮ ਮੁਸਲਮਾਨਾਂ ਨੇ ਖਾਧੀ, ਹਿੰਦੂਆਂ ਨੇ ਗਊ ਮਾਤਾ ਦੀ ਸਹੁੰ ਖਾਧੀ, ਤੁਸੀਂ ਕਿਲ੍ਹਾ ਖਾਲੀ ਕਰ ਦਿਓ, ਅਸੀਂ ਤੁਹਾਡਾ ਪਿੱਛਾ ਨਹੀਂ ਕਰਾਂਗੇ, ਨਾ ਤੁਹਾਨੂੰ ਕੁਝ ਆਖਾਂਗੇ। ਗੁਰੂ ਗੋਬਿੰਦ ਸਿੰਘ ਜੀ ਤਾਂ ਮੰਨਦੇ ਨਹੀਂ ਸੀਗੇ, ਕਸਮ ਖਾਣ ਵਾਲਿਆਂ 'ਤੇ ਇਤਬਾਰ ਨਹੀਂ ਸੀ ਕਰਦੇ। ਸਿੱਖਾਂ ਦੇ ਬਾਹਲਾ ਜ਼ੋਰ ਪਾਉਣ 'ਤੇ ਵਾਰ ਵਾਰ ਮਹਾਰਾਜ ਜੀ ਨੇ ਕਿਲ੍ਹਾ ਖਾਲੀ ਕਰ ਦਿੱਤਾ ਇਸ ਤਰ੍ਹਾਂ। ਅਤੇ ਉਸ ਤੋਂ ਬਾਅਦ ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਜੀ,
ਇਹਨਾਂ ਨੂੰ ਕਿਸੇ ਸੁਰੱਖਿਅਤ ਥਾਂ ਪਹੁੰਚਾਉਣ ਵਾਸਤੇ ਦੋ ਪਾਲਕੀਆਂ ਤਿਆਰ ਕੀਤੀਆਂ ਸੀਗੀਆਂ। ਉਦੋਂ ਜਿਹੜੀ ਡਿਊਟੀ ਲਾਈ ਸੀਗੀ ਉਹ ਭਾਈ ਦੀਪ ਸਿੰਘ ਜੀ ਗੁਰੂ ਪਿਆਰਿਓ ਅਤੇ ਭਾਈ ਮਨੀ ਸਿੰਘ ਜੀ ਦੀ ਡਿਊਟੀ ਲਾਈ ਸੀਗੀ। ਬਾਬਾ ਦੀਪ ਸਿੰਘ ਜੀ ਨੂੰ ਕਿਹਾ ਸੀਗਾ ਮਾਤਾ ਸੁੰਦਰ ਕੌਰ ਜੀ ਨੂੰ, ਮਾਤਾ ਸਾਹਿਬ ਕੌਰ ਜੀ ਨੂੰ ਦਿੱਲੀ ਲੈ ਜਾਓ। ਰੋਪੜ ਵਿੱਚ ਗੁਰੂ ਸਾਹਿਬ ਜੀ ਦੇ ਕਈ ਸ਼ਰਧਾਲੂ ਰਹਿੰਦੇ ਅਤੇ ਉਹ ਬਾਬਾ ਦੀਪ ਸਿੰਘ ਜੀ ਨੂੰ ਜਾਣਦੇ ਸੀਗੇ, ਇਸ ਲਈ ਬਚਦੇ ਬਚਾਉਂਦੇ ਰੋਪੜ ਪਹੁੰਚੇ ਆ। ਗੁਰੂ ਪਿਆਰਿਓ ਅਤੇ ਉਹ ਗੁਰੂ ਸਾਹਿਬ ਜੀ ਦੇ ਸਿੱਖ ਸ਼ਰਧਾਲੂ ਹੋਣ ਕਰਕੇ ਉਹਨਾਂ ਨੇ ਸਾਰੀ ਕਹਾਣੀ ਸੁਣਾਈ। ਜਦੋਂ ਉਹਨਾਂ ਨੇ ਬੜੀ ਸੇਵਾ ਕੀਤੀ ਆ, ਇੱਥੋਂ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪਰਿਵਾਰ ਅਤੇ ਉਹਨਾਂ ਦਾ ਵਿਛੋੜਾ ਪੈ ਗਿਆ। ਬਾਬਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਜੀ ਨੂੰ ਉਹਨਾਂ ਭੇਸ ਬਦਲਣ ਵਾਸਤੇ ਕਿਹਾ। ਫਿਰ ਉਹਨਾਂ ਨੇ ਇਸ ਤਰ੍ਹਾਂ ਦਿੱਲੀ ਦੇ ਵਿੱਚ ਭਾਈ ਜਵਾਹਰ ਸਿੰਘ ਦੀ ਹਵੇਲੀ ਵਿੱਚ ਭੇਜਿਆ। ਅਤੇ ਉਦੋਂ ਬਾਅਦ ਫਿਰ ਜਦੋਂ ਕਾਫੀ ਸਮਾਂ ਬੀਤ ਗਿਆ, ਬਾਬਾ ਦੀਪ ਸਿੰਘ ਜੀ ਨੇ ਫਿਰ ਕਿਹਾ ਕਿ ਮਾਤਾ ਜੀ, ਗੁਰੂ ਸਾਹਿਬ ਜੀ ਦੀ ਕੋਈ ਖਬਰ ਨਹੀਂ ਮਿਲ ਰਹੀ ਨਾ ਸਾਹਿਬਜ਼ਾਦਿਆਂ ਦੀ, ਅਤੇ ਮੈਨੂੰ ਆਪਣੇ ਘਰ ਜਾਣ ਦੀ ਆਗਿਆ ਦਿਓ। ਰਸਤੇ ਵਿੱਚ ਮੈਂ ਜਦੋਂ ਜਾਵਾਂਗਾ ਕਿਤੋਂ ਉੱਗ ਸੁੱਗ ਲੈ ਕੇ ਆਵਾਂਗਾ। ਜਦੋਂ ਰਸਤੇ ਵਿੱਚ ਆਏ, ਇਹਨਾਂ ਨੇ ਮਾਤਾ ਜੀ ਤੋਂ ਆਗਿਆ ਲਈ ਪਹੂ ਵਿੰਡ ਜਿਹੜਾ ਹੈ ਆਪਣਾ, ਉੱਥੇ ਇਹਨਾਂ ਨੇ ਆਉਣਾ ਕੀਤਾ। ਪਹੂ ਵਿੰਡ ਨਗਰ ਵਿੱਚ ਪਹੁੰਚੇ, ਉੱਥੇ ਇਹਨਾਂ ਨੂੰ ਸਾਰੀ ਗੱਲ ਪਤਾ ਲੱਗੀ ਕਿ ਗੁਰੂ ਜੀ ਦੇ ਨਾਲ ਧੋਖਾ ਹੋ ਗਿਆ, ਹੁਣ ਪਤਾ ਨਹੀਂ ਉਹ ਕਿੱਥੇ ਨੇ, ਇਸ ਲਈ ਜਦੋਂ ਤੱਕ ਮੈਂ ਗੁਰੂ ਦੇ ਦਰਸ਼ਨ ਨਹੀਂ ਕਰ ਲੈਂਦਾ ਮੈਨੂੰ ਚੈਨ ਨਹੀਂ ਆਵੇਗਾ, ਬਾਬਾ ਦੀਪ ਸਿੰਘ ਜੀ ਨੇ ਕਿਹਾ। ਹਰ ਵੇਲੇ ਇਹਨਾਂ ਨੇ ਪਾਠ ਕੀਤਾ, ਪਿੰਡਾਂ ਪਿੰਡਾਂ 'ਚ ਸਿੱਖੀ ਦਾ ਪ੍ਰਚਾਰ ਕੀਤਾ। ਫਿਰ ਕੁਝ ਸਮਾਂ ਹੋਇਆ, ਕਣਸੂਆਂ ਨਿਕਲੀਆਂ, ਗੁਰੂ ਜੀ ਲੱਖੀ ਜੰਗਲ ਵਿੱਚ ਠਹਿਰੇ ਹੋਏ ਆ। ਬਾਬਾ ਦੀਪ ਸਿੰਘ ਜੀ ਨੂੰ ਇਹ ਗੱਲ ਦਾ ਪਤਾ ਲੱਗਾ। ਇੱਕ ਦਿਨ ਆਪਣੇ ਹਥਿਆਰਾਂ ਨੂੰ ਸਾਫ਼ ਕਰ ਰਹੇ ਆ ਬਾਬਾ ਦੀਪ ਸਿੰਘ ਜੀ, ਸ਼ੇਰ ਸਿੰਘ ਨਾਮ ਦਾ ਇੱਕ ਸਿੰਘ ਆਇਆ, ਆ ਕੇ ਫਤਿਹ ਬੁਲਾਈ। ਬਾਬਾ ਦੀਪ ਸਿੰਘ ਜੀ ਨੂੰ ਕਿਹਾ ਕਿ ਮੈਂ ਆਪ ਜੀ ਨੂੰ ਕੋਈ ਸੁਨੇਹਾ ਦੇਣ ਆਇਆ, ਗੁਰੂ ਸਾਹਿਬ ਜੀ ਨੇ ਤੁਹਾਨੂੰ ਸਾਰਿਆਂ ਨੂੰ ਸਾਬੋ ਕੀ ਤਲਵੰਡੀ ਆਉਣ ਨੂੰ ਕਿਹਾ ਹੈ। ਬਸ ਫਿਰ ਉਹ ਗੱਲ ਹੁੰਦੀ ਹੈ ਨਾ, ਅੰਨਾ ਕੀ ਭਾਲੇ ਦੋ ਅੱਖਾਂ। ਬਾਬਾ ਦੀਪ ਸਿੰਘ ਜੀ ਨੇ ਕਮਰ ਕੱਸਾ ਕੀਤਾ, ਘੋੜੇ 'ਤੇ ਕਾਠੀ ਪਾਈ, ਤਿਆਰ ਬਰ ਤਿਆਰ ਹੋ ਗਏ ਅਤੇ ਗੁਰੂ ਪਿਆਰਿਓ ਉਹਨਾਂ ਸ਼ੇਰ ਸਿੰਘ ਨੂੰ ਅੰਨ ਪਾਣੀ ਛਕਾਇਆ। ਦੋਵੇਂ ਸਿੰਘ ਘੋੜੇ ਭਜਾਉਂਦੇ ਭਜਾਉਂਦੇ ਮਿੰਟਾਂ ਸਕਿੰਟਾਂ 'ਚ ਅੱਖਾਂ ਵੱਲੋਂ ਹੋ ਗਏ ਆ। ਇਸ ਤਰ੍ਹਾਂ ਇਹ ਵੀ ਸਾਨੂੰ ਜਾਣਨਾ ਜ਼ਰੂਰੀ ਆ ਵੀ ਬਾਬਾ ਦੀਪ ਸਿੰਘ ਜੀ ਦੀ ਦੇਣ ਕੀ ਆ। ਬਾਬਾ ਦੀਪ ਸਿੰਘ ਜੀ ਅਤੇ ਉਹ ਗੁਰਸਿੱਖ ਪਿਆਰੇ ਭਾਈ ਸ਼ੇਰ ਸਿੰਘ ਜੀ ਘੋੜਿਆਂ 'ਤੇ ਚੜ੍ਹੇ ਹੋਏ ਜਾ ਰਹੇ ਆ ਅਤੇ ਰਸਤੇ ਵਿੱਚ ਗੱਲਾਂ ਕਰਦੇ ਜਾਂਦੇ ਆ। ਅਤੇ ਬਾਬਾ ਦੀਪ ਸਿੰਘ ਜੀ ਕਹਿੰਦੇ ਗੁਰੂ ਜੀ ਦੇ ਚਾਰ ਪੁੱਤਰ ਕਿਵੇਂ ਸ਼ਹੀਦ ਹੋ ਗਏ, ਉਹਨਾਂ ਨੇ ਫਿਰ ਸਾਰੀ ਗੱਲ ਜਿਹੜੀ ਦੱਸ ਦਿੱਤੀ। ਜਦੋਂ ਕਹਿੰਦੇ ਸਿੰਘਾਂ ਨੇ ਗੁਰੂ ਸਾਹਿਬ ਜੀ ਨੂੰ ਦੱਸਿਆ ਨਾ ਤੁਹਾਡੇ ਜਿਹੜੇ ਸਾਹਿਬਜ਼ਾਦੇ ਆ ਛੋਟੇ ਉਹ ਸ਼ਹੀਦ ਹੋ ਗਏ ਆ, ਵੱਡੇ ਚਮਕੌਰ ਦੀ ਗੜੀ ਵਿੱਚ ਸ਼ਹੀਦ ਹੋ ਗਏ ਆ, ਛੋਟੇ ਸਰਹੰਦ ਦੀਆਂ ਦੀਵਾਰਾਂ ਵਿੱਚ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ। ਕਹਿੰਦੇ ਫਿਰ ਕੀ ਹੋ ਗਿਆ, ਮੇਰੇ ਖਾਲਸੇ ਦੇ ਰੂਪ ਵਿੱਚ ਲੱਖਾਂ ਪੁੱਤ ਜਿਉਂਦੇ ਆ ਅਤੇ ਸਦਾ ਹੀ ਜਿਉਂਦੇ ਰਹਿਣਗੇ। ਬਾਬਾ ਦੀਪ ਸਿੰਘ ਜੀ ਕਹਿੰਦੇ ਧੰਨ ਆ ਸਾਡੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ। ਇਹ ਗੱਲਾਂ ਕਰਦਿਆਂ ਕਰਦਿਆਂ ਇਸ ਤਰ੍ਹਾਂ ਸਾਬੋ ਕੀ ਤਲਵੰਡੀ ਪਹੁੰਚ ਗਏ। ਬਾਬਾ ਦੀਪ ਸਿੰਘ ਜੀ ਜਦੋਂ ਗੁਰੂ ਮਹਾਰਾਜ ਦੇ ਦਰਸ਼ਨ ਕੀਤੇ ਨਾ, ਉਹਨਾਂ ਦੇ ਚਰਨਾਂ 'ਤੇ ਮੱਥਾ ਟੇਕਿਆ, ਨੇਤਰ ਸੇਜਲ ਕਰਕੇ ਬੋਲੇ ਮਹਾਰਾਜ ਮੈਂ ਨਿਮਾਣਾ ਆਪ ਤੋਂ ਦੂਰ ਚਲਾ ਗਿਆ, ਆਪ ਜੀ ਦੀ ਸੇਵਾ ਨਾ ਕਰ ਸਕਿਆ, ਮੇਰੇ ਸਾਥੀ ਸ਼ਹੀਦ ਹੋ ਗਏ, ਮੈਂ ਜੀਵਤ ਤੁਰਿਆ ਫਿਰਦਾ ਹਾਂ। ਗੁਰੂ ਜੀ ਬਾਬਾ ਦੀਪ ਸਿੰਘ ਜੀ ਨੂੰ ਥਾਪੜਾ ਦੇ ਕੇ ਬੋਲੇ ਹੌਂਸਲਾ ਕਰ ਗੁਰਮੁਖ ਪਿਆਰਿਆ, ਹਾਲੇ ਤਾਂ ਤੂੰ ਬਹੁਤ ਕੰਮ ਕਰਨੇ ਆ, ਅੱਗੇ ਸਮਾਂ ਬੜਾ ਭਿਆਨਕ ਹੈ, ਤੁਸੀਂ ਖਾਲਸੇ ਨੂੰ ਅੰਮ੍ਰਿਤ ਛਕਾ ਕੇ ਹਰ ਔਂਕੜ ਦਾ ਸਾਹਮਣਾ ਕਰਨ ਲਈ ਤਿਆਰ ਕਰਨਾ, ਇਸੇ ਕਰਕੇ ਭਾਈ ਮਣੀ ਸਿੰਘ ਜੀ ਅਤੇ ਬਾਬਾ ਦੀਪ ਸਿੰਘ ਜੀ ਤੁਹਾਨੂੰ ਵੱਖਰਾ ਤੋਰਿਆ ਸੀਗਾ, ਸਾਨੂੰ ਪਤਾ ਸੀਗਾ ਪਹਾੜੀਆਂ ਦਾ ਇਤਬਾਰ ਨਹੀਂ ਸੀਗਾ, ਸਾਰੇ ਸਿੰਘਾਂ ਨੂੰ ਸ਼ਹਾਦਤ ਦਾ ਜਾਮ ਪੀਣਾ ਹੀ ਪੈਣਾ ਸੀ, ਇਹ ਪ੍ਰਮਾਤਮਾ ਵੱਲੋਂ ਲਿਖਿਆ ਹੀ ਆਉਂ ਸੀਗਾ। ਗੁਰੂ ਜੀ ਨੂੰ ਮਿਲਣ ਤੋਂ ਬਾਅਦ ਬਾਬਾ ਦੀਪ ਸਿੰਘ ਜੀ, ਭਾਈ ਮਣੀ ਸਿੰਘ ਜੀ ਬੜੇ ਪਿਆਰ ਦੇ ਨਾਲ ਇੱਕ ਦੂਜੇ ਨੂੰ ਮਿਲੇ ਆ। ਭਾਈ ਮਣੀ ਸਿੰਘ ਜੀ ਨੇ ਕਿਹਾ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਗੁਰੂ ਸਾਹਿਬ ਦੀ ਇੱਕ ਚਿੱਠੀ ਜ਼ਫਰਨਾਮਾ ਲੈ ਕੇ
औरंगजेब बादशाह नूं देण वास्ते दक्षण वल जाणा करो जी, इत्थे असीं इंतजार करांगे। जदों तक ओह भाई दया सिंह जी वापस नहीं आ जांदे असीं इत्थे रहांगे, ते इत्थे रह के बहुत कार्ज करन वाले हन। तां बाबा दीप सिंह जी नूं भाई मणि सिंह जी ने कहा, जो आनंदपुर साहिब वाला आदि ग्रंथ है ना, ते ओह उदों गुरसिख प्यारिओ ते सरसा दे नदी दे पानी दे विच उन्हां दी बेअदबी होई आ गुरु प्यारिओ, ते इस तरह हुण जिहड़े कम करन वाले बाकी हन ओह काफ़ी सारे कम हन। रागां अनुसार गुरु तेग बहादुर दी बाणी भी शामिल करनी आ, ते आदि ग्रंथ साहिब जी दी सुधाई भी कर ली जावे। आनंदपुर साहिब वाला आदि ग्रंथ जो सरसा नदी विच रुड़ गया सी, पर गुज बीड़ां दे उतारे सिखां दे पासों प्राप्त कीते ने। असीं वेख्या कि इन्हां विच कई ऊण ताईयां ने, गुरु साहिब जी ने आदेश कीता है ਉਹ ਲਿਖਵਾਏ ਜਾਣਗੇ, ਅਸੀਂ ਦੋਵੇਂ ਲਿਖੀ ਜਾਵਾਂਗੇ ਕਿਉਂਕਿ ਤੁਹਾਡੀ ਲਿਖਾਈ ਬਹੁਤ ਸੁੰਦਰ ਹੈ। ਤਾਂ ਬਾਬਾ ਦੀਪ ਸਿੰਘ ਜੀ ਦੀ ਲਿਖਾਈ ਜਿਹੜੀ ਸੀਗੀ ਬਹੁਤ ਸੋਹਣੀ ਸੀਗੀ, ਇਸੇ ਲਈ ਮੈਂ ਗੁਰੂ ਜੀ ਨੂੰ ਬੇਨਤੀ ਕੀਤੀ ਵੀ ਤੁਹਾਨੂੰ ਇੱਥੇ ਬੁਲਾਇਆ ਜਾਵੇ। ਬਾਬਾ ਦੀਪ ਸਿੰਘ ਜੀ ਬੜੇ ਪ੍ਰਸੰਨ ਹੋਏ, ਧੰਨ ਭਾਗ ਮੇਰੇ ਜੇ ਮੈਂ ਭਾਈ ਗੁਰੂ ਜੀ ਦੇ ਕਿਸੇ ਕੰਮ ਆ ਸਕਾਂ। ਕੁਝ ਦਿਨਾਂ ਬਾਅਦ ਹੀ ਇਹ ਕਾਰਜ ਸ਼ੁਰੂ ਹੋ ਗਿਆ। ਗੁਰੂ ਸਾਹਿਬ ਨੇ ਇੱਕ ਤੰਬੂ ਲਵਾਇਆ, ਉਹਦੇ ਵਿੱਚ ਸਾਰੀ ਸਮੱਗਰੀ ਰੱਖ ਲਈ। ਗੁਰੂ ਜੀ ਆਪਣੇ ਆਸਣ 'ਤੇ ਬੈਠ ਕੇ ਬਾਣੀ ਲਿਖਵਾਉਂਦੇ, ਭਾਈ ਮਨੀ ਸਿੰਘ ਬਾਬਾ ਦੀਪ ਸਿੰਘ ਜੀ ਬਾਣੀ ਲਿਖਦੇ ਜਾਂਦੇ। ਸ਼ਾਮ ਨੂੰ ਜਿੰਨੀ ਬੀੜ ਲਿਖੀ ਜਾਂਦੀ ਗੁਰੂ ਸਾਹਿਬ ਜੀ ਆਪ ਦੀ ਸੁਧਾਈ ਕਰਦੇ, ਲਗਾ ਮਾਤਰਾ ਤੱਕ ਠੀਕ ਕਰਦੇ। ਅਗਲੇ ਦਿਨ ਸਵੇਰੇ ਦੀਵਾਨ ਜਦੋਂ ਲੱਗਦਾ, ਗੁਰੂ ਜੀ ਉਹ ਬਾਣੀ ਦੇ ਅਰਥ ਸੰਗਤਾਂ ਨੂੰ ਸਮਝਾਉਂਦੇ। ਭਾਈ ਮਨੀ ਸਿੰਘ, ਭਾਈ ਦੀਪ ਸਿੰਘ ਉਹਨਾਂ ਅਰਥਾਂ ਨੂੰ ਜਵਾਨੀ ਯਾਦਾਸ਼ਤ ਵਾਸਤੇ ਲਿਖੀ ਵੀ ਜਾਂਦੇ, ਅਤੇ ਉਹ ਭਾਵ ਨੂੰ ਵੀ ਸਮਝੀ ਵੀ ਜਾਂਦੇ। ਜੇ ਨਾ ਸਮਝ ਲੱਗਦੀ ਗੁਰੂ ਮਹਾਰਾਜ ਤੋਂ ਪੁੱਛ ਲੈਂਦੇ। ਰਾਗਾਂ ਅਨੁਸਾਰ ਗੁਰੂ ਜੀ ਨੇ ਭਗਤਾਂ ਦੀ ਬਾਣੀ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਵੀ ਦਰਜ ਕਰਵਾਈ। ਇਸ ਤਰ੍ਹਾਂ ਇੱਕ ਨਵੀਂ ਬੀੜ ਤਿਆਰ ਹੋ ਗਈ। ਗੁਰੂ ਜੀ ਨੇ ਇਸ ਬੀੜ ਦਾ ਨਾਮ ਦਮਦਮੀ ਬੀੜ ਰੱਖਿਆ। ਗੁਰੂ ਜੀ ਜਦੋਂ ਦੱਖਣ ਨੂੰ ਜਾਣ ਲੱਗੇ, ਭਾਈ ਮਣੀ ਸਿੰਘ ਵਾਲੀ ਉਹ ਬੀੜ ਉਹ ਆਪਣੇ ਨਾਲ ਹੀ ਲੈ ਗਏ, ਅਤੇ ਹਜ਼ੂਰ ਸਾਹਿਬ ਨੰਦੇੜ ਵਿੱਚ ਇਸੇ ਹੀ ਬੀੜ ਨੂੰ ਗੁਰਤਾ ਗੱਦੀ ਵੀ ਸੌਂਪ ਦਿੱਤੀ। ਤਾਂ ਅੱਜ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਤਾ ਗੱਦੀ ਦਿਵਸ ਵੀ ਆ, ਉਹਦੀਆਂ ਵੀ ਮੈਂ ਸੰਗਤਾਂ ਨੂੰ ਭਾਈ ਲੱਖ ਲੱਖ ਵਧਾਈਆਂ ਦਿੰਦਾ। ਪਰ ਆਪਾਂ ਜੋ ਅੱਜ ਵਿਚਾਰ ਹੈ ਉਹ ਬਾਬਾ ਦੀਪ ਸਿੰਘ ਜੀ 'ਤੇ ਹੀ ਕਰ ਰਹੇ ਹਾਂ। ਤਾਂ ਇਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਵਾਲੀ ਬੀੜ ਨੂੰ ਉਹਨਾਂ ਦਮਦਮਾ ਸਾਹਿਬ ਗੁਰੂ ਕੀ ਕਾਂਸ਼ੀ ਵਿਖੇ ਰੱਖਣ ਦਾ ਆਦੇਸ਼ ਦਿੱਤਾ ਸੀਗਾ। ਬਾਬਾ ਦੀਪ ਸਿੰਘ ਜੀ ਦੀ ਇਹ ਜ਼ਿੰਮੇਵਾਰੀ ਲਾਈ ਕਿ ਦਮਦਮੇ ਸਾਹਿਬ ਵਿੱਚ ਹੀ ਟਿਕਣਗੇ, ਅਤੇ ਉਸ ਬੀੜ ਦੇ ਹੋਰ ਉਤਾਰੇ ਵੀ ਕੀਤੇ ਜਾਣਗੇ। ਗੁਰੂ ਪਿਆਰਿਓ, ਤਾਂ ਬਾਬਾ ਦੀਪ ਸਿੰਘ ਜੀ ਵਾਲੀ ਜਿਹੜੀ ਬੀੜ ਹੈ ਉਹ ਦਮਦਮਾ ਸਾਹਿਬ, ਜਿਹਨੂੰ ਗੁਰੂ ਕੀ ਕਾਂਸ਼ੀ ਵੀ ਕਿਹਾ ਜਾਂਦਾ, ਉੱਥੇ ਰੱਖਣ ਲਈ ਕਿਹਾ ਗਿਆ। ਹੁਣ ਬਾਬਾ ਦੀਪ ਸਿੰਘ ਜੀ ਇਸੇ ਬੀੜ ਦਾ ਪਾਠ ਕਰਦੇ, ਸਿੱਖਾਂ ਨੂੰ ਅਰਥ ਸਮਝਾਉਂਦੇ। ਇਹ ਵੀ ਕਿਹਾ ਜਾਂਦਾ ਜਿਹੜੇ ਬਾਣੀ ਦੇ ਅਰਥ ਪੜ੍ਹਾਏ, 48 ਸਿੰਘ ਉਹਦੇ ਵਿੱਚ ਸੀਗੇ। ਉਦੋਂ ਦਮਦਮਾ ਸਾਹਿਬ ਦੇ ਵਿੱਚ 48 ਸਿੰਘਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਬਾਣੀ ਦੇ ਅਰਥ ਪੜ੍ਹਾਏ। ਉਹਨਾਂ 48 ਦੇ ਵਿੱਚ ਬਾਬਾ ਦੀਪ ਸਿੰਘ ਜੀ ਇੱਕ ਸੀ ਉਹਦੇ ਵਿੱਚ। ਦੇਖੋ ਇਹਨਾਂ ਦਾ ਜੀਵਨ ਕਿੰਨਾ ਉੱਚਾ ਸੁੱਚਾ ਹੈ। ਗੁਰੂ ਪਿਆਰਿਓ, ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹਜ਼ੂਰ ਸਾਹਿਬ ਗਏ ਨਾ, ਦੱਖਣ ਨੂੰ ਜਾਣ ਲੱਗੇ, ਤਾਂ ਮਹਾਰਾਜ ਜੀ ਨੇ ਬਾਬਾ ਦੀਪ ਸਿੰਘ ਜੀ ਨੂੰ ਦਮਦਮਾ ਸਾਹਿਬ ਦਾ ਜਥੇਦਾਰ ਥਾਪ ਦਿੱਤਾ, ਅਤੇ ਉਹਨਾਂ ਨੂੰ ਇਹ ਕਿਹਾ ਸਿੱਖਾਂ ਨੂੰ ਅੰਮ੍ਰਿਤ ਛਕਾਉਣਾ, ਪੰਥ ਦੀ ਜਥੇਬੰਦੀ ਕਰਨੀ, ਗੁਰਬਾਣੀ ਪੜ੍ਹਾਉਣਾ, ਗਊ ਗਰੀਬ ਦੀ ਰੱਖਿਆ ਕਰਨੀ। ਅਤੇ ਬਾਬਾ ਦੀਪ ਸਿੰਘ ਜੀ ਨੇ ਜੋ ਗੁਰੂ ਜੀ ਨੇ ਕਿਹਾ ਉਹ ਸਾਰੀਆਂ ਗੱਲਾਂ ਨੂੰ ਮਹਾਰਾਜ ਜੀ ਦੇ ਬਚਨਾਂ 'ਤੇ ਪਹਿਰਾ ਦਿੱਤਾ। ਇੱਕ ਦਿਨ ਦੀ ਗੱਲ ਆ, ਦੀਵਾਨ ਲੱਗਾ ਹੋਇਆ ਸੀਗਾ, ਇੱਥੇ ਗਊ ਗਰੀਬ ਦੀ ਸਹਾਇਤਾ ਦੀ ਗੱਲ ਹੈ ਗੁਰੂ ਪਿਆਰਿਓ। ਅਤੇ ਜਦੋਂ ਦੀਵਾਨ ਲੱਗਾ ਹੋਇਆ, ਉਸ ਇਲਾਕੇ ਦਾ ਕਰਮ ਚੰਦ ਨਾਮੀ ਇੱਕ ਹਿੰਦੂ ਸੀਗਾ, ਹਿੰਦੂ ਪਰਿਵਾਰ ਦੇ ਵਿੱਚੋਂ ਕਰਮ ਚੰਦ ਉਹਦਾ ਨਾਂ, ਉਹ ਅਤੇ ਉਹਦੀ ਘਰਵਾਲੀ ਰੋਂਦੇ ਰੋਂਦੇ ਬਾਬਾ ਦੀਪ ਸਿੰਘ ਜੀ ਦੇ ਕੋਲ ਪੁੱਜੇ ਆ। ਕਰਮ ਚੰਦ ਦੇ ਸਿਰ 'ਚ ਸੱਟ ਲੱਗੀ ਹੋਈ ਸੀਗੀ। ਉਹਨੇ ਕਿਹਾ, ਬਾਬਾ ਜੀ ਅਸੀਂ ਮਾਰੇ ਗਏ, ਅਸੀਂ ਲੁੱਟੇ ਗਏ,
मैं ते मेरा पुत्तर मेरी पत्नी नौ ते धी किसी रिश्तेदार दे व्याह ते जा रहे सीगे। रास्ते विच जिहड़ा जगीरदार आ नासरदीन उहने साडे आदमियां ते हमला करके मेरे पुत नूं जानो मारता, मैनू फट्टड़ करता, मेरी नौ ते धी नूं चुक के लै गए। बाबा दीप सिंह जी ने जदों वार्ता सुनी बड़े रोह च आ गए, वीर रस च आ गए, लाल अखां हो गईआं। कहिंदे नासरदीन दी इह हिम्मत उसे वेले उन्हां ने दीवान समाप्त करके 100 सिंघां दा जत्था लै के नासरदीन वल कूच कीता। ते नासरदीन दे पिंड जिहड़ा के गढ़ी पीरां सीगा उहनूं घेर लिया। उत्थे बाबा जी किसे निर्दोष नूं मारना नहीं सी चाहुंदे। उन्हां ने कहा नासरदीन बाहर आ जा ते कुड़ियां वापस कर दे जिहड़ियां चुक के लै के आया, नहीं तेरी सारी गढ़ी मिंटां सकेंटां च ढह ढेरी कर दित्ती जाएगी खालसा फौज वल्लों। जदों पता लगा नासरदीन नूं उहदी फूक निकल गई, कंबदा होया आया ते बाबा दीप सिंह जी दे चरणां ते ढह पिया। कहण लगा बाबा जी मैं बिल्कुल बेकसूर हाँ, मेरे दो आदमी लड़कियां जरूर लियाए आ, पर मैं उस वेले ही लड़कियां लियाउण वाले आदमियां नूं बन्न के कैदखाने सुट दिता, लड़कियां नूं पूरे आदर माण नाल अपने घरे रखिया। ये मेरे बंदियां दी गलती आ, मेरी नहीं, तुसी चलो लड़कियां नूं पुछ सकदे हो। बाबा दीप सिंह जी नासरदीन दे घरे गए, लड़कियां नूं फिर अपने नाल ले आए। लड़कियां ने उन्हां नूं दस्या कि नासरदीन ते वाकई उहदी पत्नी ने उन्हां नूं आदर ना रखिया। भाई दीप सिंह जी बाबा दीप सिंह जी नूं नासरदीन ते पूरा विश्वास हो गया। उन्हां ने फिर वह लड़कियां मां प्यो दे हवाले कर दित्तियां ते करमचंद नूं इलाज करन लई पैसे भी दित्ते। गुरु प्यारिओ ये करमचंद जिहड़ा सीगा ना ये बड़ा प्रभावित होया, अमृत छक के हिंदू तो सिख बन गया। उन्हें अपनी लड़की नौ ते घरवाली नूं भी अमृत छका दिता। एक दिन गुरु प्यारिओ फिर इस तरह जिहड़े कई लोग सीगे सिंह सजण लगे। करम सिंह ने बाबा जी नूं बेनती की अपनी नौ धी का विआह चाहुंदा है करना, जे कोई सिंह कबूल करे मैं इस पासे तो सुरखुरु होवां। बाबा दीप सिंह जी ने जदों दीवान विच ऐलान करता लखी दा जंगल दे दो सिंह आए विआह करवाउण नूं तैयार हो गए। बाबा दीप सिंह ने आप गुरु मर्यादा अनुसार इन्हां जोड़ियां दा विआह कीता ते आशीर्वाद दिता इन्हां नूं। जदों गुरु गोबिंद सिंह जी महाराज हजूर साहिब गए उत्थों उन्हां ने माधोदास बैरागी नूं बंदा सिंह बहादुर बना के गुरु प्यारिओ पंजाब दे वल भेजिया। तो इधरों बाबा दीप सिंह जी नूं सुनेहा मिलिया कि गुरु महाराज द्वारा भेजिया होया एक सिंह पंजाब दी धरती वल आ रहा है। तो बाबा दीप सिंह जी पास सिंघां दीआं वहीरां कट्ठियां हो गईआं ते बंदा सिंह बहादुर जालम हाकमां नूं सोधदा होया सूबा सरहंद वल वध रहा सी। बाबा दीप सिंह जी नूं अपने सिंघां नाल लै के मिल पिया ते ये जंग दे विच बड़े जौहर दिखाए बाबा दीप सिंह जी ने गुरु प्यारिओ ते समाणा फतेह कीता। समाणे दे जलाद जिन्हां ने गुरु तेग बहादुर जी नूं शहीद कीता सीगा उन्हां नूं सोधा लाया। सूबा सरहंद सुच्चा आनंद वजीर जिन्हां ने साहिबजादियां नूं कतल करन लई जोर दिता सीगा ते उन्हां नूं सोधा लाया। इस तों बाद सडौरा सहारनपुर नूं भी सोधिया गया। ये जंग दे विच मैं ये कहना चाहुंदा कि बाबा दीप सिंह जी ने इन्ने करतब दिखाए कि बाबा बंदा सिंह बहादुर ने उन्हां दी वीरता ते प्रसन्न हो के उन्हां नूं अणखी बली योधे दा खिताब दिता। फिर बाबा बंदा सिंह बहादुर जी पहाड़ां वल चले गए ते बाबा दीप सिंह जी अपने साथियों दे समेत गुरु प्यारिओ ते दमदमा साहिब पहुँच गए। इवें इन्हां दे जंग दे विच करतब दिखाए हुए हन ते होर बहुत बाबा दीप सिंह जी दी देण है सिख कौम नूं। जदों मस्सा रंगड़ दा सोधा लाया जदों 1794 ईस्वी दे विच
ਭਾਈ ਮਣੀ ਸਿੰਘ ਜੀ ਦੀ ਗ੍ਰਿਫਤਾਰੀ ਹੋਈ ਆ। ਜ਼ਕਰੀਆ ਖਾਨ ਨੂੰ 5000 ਰੁਪਈਆ ਦੇਣਾ ਮੰਨ ਕੇ ਅਤੇ ਜਦੋਂ ਜ਼ਕਰੀਆ ਖਾਨ ਨੂੰ ਪੈਸੇ ਇਕੱਠੇ ਨਾ ਹੋ ਸਕੇ, ਦਿਵਾਲੀ ਮਨਾਉਣ ਦੀ ਆਗਿਆ ਨਹੀਂ ਸੀ ਦਿੱਤੀ ਜਾਂਦੀ, ਅਤੇ ਉਦੋਂ ਫਿਰ ਬਾਬਾ ਦੀਪ ਸਿੰਘ ਜੀ ਨੂੰ ਜਦੋਂ ਇਹ ਗੱਲ ਪਤਾ ਲੱਗੀ ਕਿ ਭਾਈ ਮਣੀ ਸਿੰਘ ਜੀ ਦੀ ਸ਼ਹਾਦਤ ਹੋ ਚੁੱਕੀ ਆ ਅਤੇ ਹੁਣ ਜ਼ਕਰੀਆ ਖਾਨ ਨੇ ਰਕਮ ਨਾ ਮਿਲਣ ਉੱਤੇ ਭਾਈ ਮਣੀ ਸਿੰਘ ਜੀ ਨੂੰ ਫੜ ਕੇ ਲਾਹੌਰ ਲਿਜਾ ਕੇ ਬੰਦ ਬੰਦ ਕੱਟ ਕੇ ਸ਼ਹੀਦ ਕਰਤਾ। ਉਹਨਾਂ ਦੀ ਸ਼ਹੀਦੀ ਤੋਂ ਬਾਅਦ ਦਰਬਾਰ ਸਾਹਿਬ ਦਾ ਹਾਕਮ ਮੱਸੇ ਰੰਗੜ ਨੂੰ ਲਾਤਾ, ਉਹਨੂੰ ਹਰ ਪ੍ਰਕਾਰ ਦੀ ਖੁੱਲ੍ਹ ਦਿੱਤੀ। ਉਹ ਸਿੱਖਾਂ ਨੂੰ ਜਿਵੇਂ ਚਾਹੇ ਤੰਗ ਕਰਦਾ ਸੀ। ਮੱਸੇ ਰੰਗੜ ਨੇ ਦਰਬਾਰ ਸਾਹਿਬ ਉੱਤੇ ਕਬਜ਼ਾ ਕਰ ਲਿਆ, 4 ਚੁਫੇਰੇ ਪਹਿਰਾ ਲਾਤਾ, ਕੋਈ ਸਿੱਖ ਜਾਂ ਹੋਰ ਸ਼ੱਕੀ ਬੰਦਾ ਅੰਦਰ ਨਾ ਜਾ ਸਕੇ। ਹਰਿਮੰਦਰ ਸਾਹਿਬ ਜੀ ਵਿੱਚ ਇੱਕ ਪਲੰਘ ਵਿਛਾ ਲਿਆ, ਮੋਟਾ ਸਾਰਾ ਸਰਾਣਾ ਸਿਰ 'ਤੇ ਰੱਖ ਕੇ ਸਾਰਾ ਦਿਨ ਹੁੱਕਾ ਪੀਂਦਾ ਰਹਿੰਦਾ ਸੀਗਾ। ਇੰਨਾ ਭਾਵ ਕਿ ਸ਼ਾਮ ਨੂੰ ਜਿਹੜੀਆਂ ਬੇਸ਼ਵਾਵਾਂ ਸੀ ਉਹਨਾਂ ਨੇ ਨੱਚਣਾ ਸ਼ੁਰੂ ਕਰ ਦਿੱਤਾ, ਸਰੰਗੀ ਤਬਲੇ ਵਾਲੇ ਸਾਜ਼ ਵੱਜੇ। ਸਿੱਖ ਫਿਰ ਪੰਜਾਬ ਨੂੰ ਛੱਡ ਕੇ ਰਾਜਸਥਾਨ ਆਉਣਾ ਪੈ ਗਿਆ। ਜਦੋਂ ਬਾਬਾ ਦੀਪ ਸਿੰਘ ਜੀ ਨੂੰ ਪਤਾ ਲੱਗਾ, ਦਮਦਮਾ ਸਾਹਿਬ ਖਬਰ ਪਹੁੰਚੀ ਆ, ਬਾਬਾ ਦੀਪ ਸਿੰਘ ਜੀ ਵੀਰ ਰਸ ਵਿੱਚ ਆ ਗਏ। ਉਹ ਕਹਿਣ ਲੱਗੇ, ਜੇ ਅਸੀਂ ਸਰਹੰਦ ਦੇ ਸੂਬੇ ਨੂੰ ਸੋਧ ਸਕਦੇ ਹਾਂ ਨਾ, ਮੱਸਾ ਰੰਗੜ ਕਿਹੜਾ ਪਾਣੀ ਹਾਰ ਆ, ਕਿਸ ਦੇ ਪਾਣੀ ਹਾਰ ਆ। ਬੜੇ ਪ੍ਰੇਮ ਅਤੇ ਰੋਹ ਨਾਲ ਕਿਹਾ, ਖਾਲਸਾ ਜੀ ਤੁਸੀਂ ਸੁਣ ਲਿਆ, ਮੱਸਾ ਰੰਗੜ ਸਾਡੇ ਪਵਿੱਤਰ ਤੀਰਥ ਅਸਥਾਨ ਦਰਬਾਰ ਸਾਹਿਬ ਵਿੱਚ ਬੈਠ ਕੇ ਸ਼ਰਾਬ ਅਤੇ ਹੁੱਕਾ ਪੀ ਰਿਹਾ, ਕੰਜਰੀਆਂ ਦਾ ਨਾਚ ਕਰਵਾਉਂਦਾ ਹੈ। ਮੈਂ ਅੱਜ ਦੀਵਾਨ ਵਿੱਚ ਵੰਗਾਰ ਕੇ ਕਹਿੰਦਾ, ਕੋਈ ਹੈ ਇਹੋ ਜਿਹਾ ਸੂਰਮਾ ਜਿਹੜਾ ਮੱਸੇ ਰੰਗੜ ਦਾ ਸਿਰ ਵੱਢ ਕੇ ਲਿਆਵੇ, ਮੈਂ ਉਹਦੇ ਸਿਰ ਨੂੰ ਵੇਖਣਾ ਚਾਹੁੰਦਾ। ਉਸੇ ਵੇਲੇ ਗੁਰੂ ਪਿਆਰਿਓ, ਦੋ ਸਿੰਘ ਉੱਠ ਕੇ ਖੜ੍ਹੇ ਹੋ ਗਏ। ਉਹਨਾਂ ਵਿੱਚੋਂ ਇੱਕ ਸੀ ਭਾਈ ਸੁੱਖਾ ਸਿੰਘ ਮਾੜੀ ਕੰਬੋ ਕੇ, ਅਤੇ ਦੂਜੇ ਸੀਗੇ ਮਹਾਨ ਯੋਧੇ ਮਹਿਤਾਬ ਸਿੰਘ ਮੀਰਾਂ ਕੋਟੀਆਂ ਵਾਲੇ। ਉਹਨਾਂ ਹੱਥ ਜੋੜ ਕੇ ਬੇਨਤੀ ਕੀਤੀ, ਬਾਬਾ ਜੀ ਇਹ ਸੇਵਾ ਸਾਨੂੰ ਦਿਓ, ਸਾਨੂੰ ਆਸ਼ੀਰਵਾਦ ਦਿਓ। ਤਾਂ ਫਿਰ ਬਾਬਾ ਦੀਪ ਸਿੰਘ ਜੀ ਕਹਿੰਦੇ, ਜਿਹੜਾ ਭਾਈ ਪਰਉਪਕਾਰ ਕਰੂਗਾ ਨਾ, ਗੁਰੂ ਗੋਬਿੰਦ ਸਿੰਘ ਜੀ ਉਹਦੇ ਅੰਗ ਸੰਗ ਜਾਣਗੇ, ਸਦਾ ਹੀ ਉਹਦੇ ਅੰਗ ਸੰਗ ਰਹਿਣਗੇ, ਸਦਾ ਹੀ ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਤਾਂ ਇਵੇਂ ਫਿਰ ਆਪ ਜੀ ਜਾਣ ਦਿਓ ਕਿ ਭਾਈ ਸੁੱਖਾ ਸਿੰਘ ਅਤੇ ਮਹਿਤਾਬ ਸਿੰਘ ਜੀ ਨੇ ਉੱਥੇ ਜਾ ਕੇ ਮੱਸੇ ਰੰਗੜ ਦਾ ਸਿਰ ਵੱਢ ਕੇ ਲੈ ਕੇ ਆਏ ਸੀਗੇ ਗੁਰੂ ਪਿਆਰਿਓ, ਅਤੇ ਉੱਥੇ ਜਾ ਕੇ ਉਹਨਾਂ ਨੇ ਉਦਾਂ ਦਾ ਰੂਪ ਬਣਾ ਕੇ ਇੱਕ ਵਪਾਰੀਆਂ ਦਾ, ਅਤੇ ਉੱਥੇ ਫਿਰ ਸਾਰੀ ਇਹ ਜਿਹੜੀ ਘਟਨਾ ਸੀ ਇਹਨੂੰ ਅੰਜਾਮ ਦੇ ਦਿੱਤਾ, ਅਤੇ ਵੱਡੀ ਜਿਹੜੀ ਕੌਮ ਦੀ ਖਾਤਰ ਵੱਡਾ ਕਦਮ ਚੁੱਕਿਆ ਭਾਈ ਸੁੱਖਾ ਸਿੰਘ ਅਤੇ ਮਹਿਤਾਬ ਸਿੰਘ ਨੇ, ਉਹ ਅਲੱਗ ਇਤਿਹਾਸ ਆ ਜਾਂਦਾ। ਪਰ ਇਹਦੇ ਨਾਲ ਜਿੰਨਾ ਕੁ ਜੁੜਦਾ, ਉਹ ਆਪ ਜੀ ਨੂੰ ਬਾਬਾ ਦੀਪ ਸਿੰਘ ਜੀ ਨੇ ਸਰਵਣ ਕਰਵਾਇਆ। ਅੱਗੇ ਹੁਣ ਅਬਦਾਲੀ ਦੇ ਹਮਲੇ ਦੀ ਜਿਹੜੀ ਕਥਾ ਹੈ ਗੁਰੂ ਪਿਆਰੇ, ਉਹ ਸਰਵਣ ਕਰੋ। ਮੀਰ ਮੰਨੂ ਨੇ ਸਿੱਖਾਂ 'ਤੇ ਬਹੁਤ ਜ਼ੁਲਮ ਕੀਤੇ, ਇੱਕ ਸਿੱਖ ਦੇ ਸਿਰ ਦਾ ਮੁੱਲ 1 ਟਕਾ ਕਰਤਾ ਸੀਗਾ। ਅੰਤ ਨੂੰ ਜਦੋਂ ਮਰਿਆ, ਉਹਦੀ ਮੁਸਲਮਾਨੀ ਬੇਗਮ ਨੇ ਚਲਾਕੀ ਦੇ ਨਾਲ ਦਿੱਲੀ ਦੇ ਤਖ਼ਤ ਵਾਰਸਾਂ ਵਿੱਚ ਝਗੜਾ ਖੜ੍ਹਾ ਕਰ ਦਿੱਤਾ। ਜਦੋਂ ਉਹਨੂੰ ਝਗੜੇ ਵਿੱਚੋਂ ਕੋਈ ਗੱਲ ਨਾ ਨਸੀਬ ਹੋਈ, ਚਰਿੱਤਰਹੀਨ ਔਰਤ ਸੀਗੀ ਉਹ, ਉਹਨੇ ਕੀ ਕੀਤਾ, ਅਬਦਾਲੀ ਨੂੰ ਹਿੰਦੁਸਤਾਨ 'ਤੇ ਹਮਲਾ ਕਰਨ ਲਈ ਸੱਦਾ ਭੇਜਿਆ। ਅਬਦਾਲੀ 1 ਲੱਖ ਫੌਜ ਲੈ ਕੇ ਆਇਆ। ਉਹ ਹਿੰਦੁਸਤਾਨ ਨੂੰ ਜਿੱਤਣਾ ਨਹੀਂ ਸੀ ਚਾਹੁੰਦਾ, ਕੇਵਲ ਉਹਦਾ ਮਨੋਰਥ ਸੀਗਾ ਸੋਨਾ ਚਾਂਦੀ ਜਵਾਨ ਇਸਤਰੀਆਂ ਮੁੰਡੇ ਕੁੜੀਆਂ ਲੁੱਟਣਾ। ਉਹ ਆਪਣੇ ਮੁਲਕ ਨੂੰ ਅਮੀਰ ਬਣਾਉਣਾ ਚਾਹੁੰਦਾ ਸੀ। ਆਇਆ ਅਤੇ ਦਿੱਲੀ ਪਹੁੰਚ ਗਿਆ। ਬੇਗਮ ਨੇ ਉਹਨੂੰ ਕਿਹਾ ਵੀ ਤੂੰ ਹੁਣ ਇਸ ਤਰ੍ਹਾਂ ਸਾਰਾ ਕੁਝ ਲੁੱਟ ਲਾ, ਮਾਲ ਧਨ ਲੁੱਟਿਆ ਅਤੇ 10,000 ਜਿਹੜੇ ਹਨ ਉਹਦੇ ਵਿੱਚ ਮੁੰਡਿਆਂ ਕੁੜੀਆਂ ਨੂੰ ਵੀ ਫੜ ਲਿਆਂਦਾ। ਗੁਰੂ ਪਿਆਰਿਓ, ਇੰਨਾ ਕੁਝ ਉਹਨੇ ਕੀਤਾ ਮੁਹੰਮਦ ਸ਼ਾਹ ਦੀ ਜਵਾਨ ਲੜਕੀ ਨਾਲ। ਉਹ ਆਪਣੇ ਪੁੱਤਰ ਤੈਮੂਰ ਦਾ ਉਹਨੇ ਵਿਆਹ ਕਰ ਦਿੱਤਾ ਅਤੇ ਬਾਦਸ਼ਾਹ ਆਲਮਗੀਰ ਦੀ ਲੜਕੀ ਨਾਲ ਆਪਣਾ ਵਿਆਹ ਕਰਵਾ ਲਿਆ। ਇਹ ਲੁੱਟਦਾ ਮਾਲ ਗੱਡਿਆਂ ਊਠਾਂ 'ਤੇ ਲੱਦ ਕੇ ਵਾਪਸ ਜਾ ਰਿਹਾ ਸੀਗਾ। ਇੱਧਰ ਸਰਦਾਰ ਜੱਸਾ ਸਿੰਘ ਆਲੂਵਾਲੀਆ ਜੀ ਨੂੰ ਜਦੋਂ ਪਤਾ ਲੱਗਾ ਨਾ, ਜਿਹੜੇ ਜਲੰਧਰ ਦੇ ਨਵਾਬ ਵੀ ਰਹੇ ਆ,
ਇਹ ਵੀ ਇਹਨਾਂ ਨੂੰ ਬਾਬਾ ਦੀਪ ਸਿੰਘ ਜੀ ਨੇ ਮਾਣ ਬਖਸ਼ਿਆ ਸੀਗਾ। ਅਬਦਾਲੀ ਦੇਸ਼ ਦੀਆਂ ਸਾਡੇ ਨੌਜਵਾਨ ਮੁੰਡਿਆਂ ਨੂੰ, ਬੀਬੀਆਂ ਨੂੰ, ਧੀਆਂ ਨੂੰ ਲੁੱਟ ਕੇ ਲਿਜਾ ਰਿਹਾ। ਇਹ ਗੱਲ ਦਾ ਉਹਨਾਂ ਨੇ ਬੜਾ ਦੁੱਖ ਮਨਾਇਆ। ਇਸਤਰੀਆਂ ਦੀ ਰੱਖਿਆ ਕਰਨਾ ਸਿੱਖ ਦਾ ਧਰਮ ਆ। ਇਸੇ ਲਈ ਸਾਰੀਆਂ ਮਿਸਲਾਂ ਦੇ ਸਰਦਾਰਾਂ ਨੂੰ ਚਿੱਠੀਆਂ ਲਿਖੀਆਂ ਕਿ ਅਬਦਾਲੀ ਨੂੰ ਲੁੱਟ ਜਾਣਾ, ਲੁੱਟਣਾ ਪੈਣਾ, ਜਾਣ ਨਹੀਂ ਦੇਣਾ ਬਾਹਰ ਆਪਾਂ। ਸਾਰੇ ਸਰਦਾਰਾਂ ਨੂੰ ਅਬਦਾਲੀ ਦੇ ਕਾਫਲੇ ਉੱਤੇ ਹਮਲਾ ਕਰਨ ਦੀ ਸਲਾਹ ਦਿੱਤੀ ਗਈ। ਬਾਬਾ ਦੀਪ ਸਿੰਘ ਜੀ ਨੂੰ ਵੀ ਸੁਨੇਹਾ ਭੇਜਿਆ ਕਿ ਉਹ ਪਹਿਲਾਂ ਛਾਪਾ ਮਾਰਨ, ਜਿੰਨਾ ਹੋ ਸਕਦਾ ਇਸਤਰੀਆਂ ਨੂੰ, ਬੱਚਿਆਂ ਨੂੰ ਬਚਾਉਣ। ਉਸ ਸਮੇਂ ਸਿੱਖਾਂ ਦੀ ਗਿਣਤੀ ਭਾਈ ਬੜੀ ਥੋੜ੍ਹੀ ਸੀਗੀ, ਇਸ ਕਰਕੇ ਉਹ ਛਾਪੇ ਮਾਰ ਕੇ ਰਜਵਾੜਿਆਂ ਨੂੰ ਲੁੱਟ ਕੇ ਤੁਰੰਤ ਹੀ ਉੱਥੋਂ ਭੱਜ ਜਾਂਦੇ ਸੀਗੇ। ਬਾਬਾ ਦੀਪ ਸਿੰਘ ਜੀ ਨੂੰ ਜਦੋਂ ਸੁਨੇਹਾ ਮਿਲਿਆ, ਉਹ ਬੜੇ ਜਾਹੋ ਜਲਾਲ 'ਚ ਆ ਗਏ। ਕਹਿੰਦੇ, ਇੰਨੀ ਸ਼ਰਮ ਦੀ ਗੱਲ, ਮੁਗਲਾਂ ਦੇ ਰਾਜ ਵਿੱਚ ਇੱਕ ਬਾਹਰਲੇ ਮੁਲਕ ਦਾ ਲੁਟੇਰਾ ਸਾਡੀਆਂ ਦੇਸ਼ ਦੀਆਂ ਧੀਆਂ ਭੈਣਾਂ ਨੂੰ ਲੈ ਕੇ ਜਾ ਰਿਹਾ। ਉਹਨਾਂ ਤਾਂ ਸ਼ਰਮ ਵੇਚ ਲਈ, ਪਰ ਸਿੱਖ ਇਹ ਬਰਦਾਸ਼ਤ ਨਹੀਂ ਕਰ ਸਕਦੇ, ਅਸੀਂ ਇਹਨਾਂ ਧੀਆਂ ਭੈਣਾਂ ਨੂੰ ਅਬਦਾਲੀ ਪਾਸੋਂ ਖੋਵਾਂਗੇ। ਉਹਨਾਂ ਨੇ ਆਪਣੇ ਫਿਰ ਸਿੰਘਾਂ ਨੂੰ ਬੁਲਾ ਲਿਆ, ਜੰਗਲਾਂ ਵਿੱਚ ਰਹਿੰਦੇ ਸੁਨੇਹੇ ਭੇਜੇ ਸਿੰਘਾਂ ਨੂੰ, ਜਿਹੜੇ ਵੀ ਸਿੱਖ ਇਸ ਕਾਰਜ ਵਿੱਚ ਯੋਗਦਾਨ ਪਾਉਣਾ ਚਾਹੁੰਦੇ ਆ, ਸਾਨੂੰ ਆ ਕੇ ਮਿਲੋ। ਅਗਲੇ ਦਿਨ ਭਾਈ ਸਿੰਘ ਫਿਰ ਆ ਗਏ ਉੱਥੇ। ਹਮਲਾ ਹੋਇਆ ਅਤੇ ਅਬਦਾਲੀ ਆਪਣੇ ਦੇਸ਼ ਨੂੰ ਜਾ ਰਿਹਾ ਸੀਗਾ। ਕਹਿੰਦਾ ਸੀ, ਹੈ ਨਹੀਂ ਇਹਨਾਂ ਦੇ ਵਿੱਚ ਤਾਕਤ ਜਿਹੜਾ ਮੈਨੂੰ ਰੋਕ ਸਕੇ। ਫਿਰ ਬਾਬਾ ਦੀਪ ਸਿੰਘ ਜੀ ਨੇ ਅਬਦਾਲੀ ਨੂੰ ਲੁੱਟਣ ਦਾ, ਧੀਆਂ ਭੈਣਾਂ ਨੂੰ ਬਚਾਉਣ ਦਾ ਫੈਸਲਾ ਕਰ ਲਿਆ। ਇਹ ਵੀ ਕਿਹਾ ਜਾਂਦਾ ਕੁਝ ਧਾੜਵੀ ਡਾਕੂ ਲੁਟੇਰੇ ਆਏ, ਕਹਿਣ ਲੱਗੇ, ਬਾਬਾ ਦੀਪ ਸਿੰਘ ਜੀ ਸਾਨੂੰ ਵੀ ਆਪਣੇ ਨਾਲ ਲੈ ਜਾਓ। ਬਾਬਾ ਦੀਪ ਸਿੰਘ ਜੀ ਕਹਿੰਦੇ, ਭਾਈ ਦੇਖੋ, ਸਾਡਾ ਜਿਹੜਾ ਮਨੋਰਥ ਆ ਉਹ ਇਹ ਆ ਕਿ ਧੀਆਂ ਭੈਣਾਂ ਨੂੰ ਬਚਾਉਣਾ, ਤੁਹਾਡਾ ਮਨੋਰਥ ਆ ਕੇਵਲ ਲੁੱਟਣਾ, ਵਸਤੂਆਂ ਖੋਣੀਆਂ ਅਬਦਾਲੀ ਤੋਂ। ਅਤੇ ਜੇ ਤੁਸੀਂ ਲੁੱਟਣ ਆਏ ਹੋ, ਤੁਸੀਂ ਧੀਆਂ ਭੈਣਾਂ ਦੀ ਇੱਜ਼ਤ 'ਤੇ ਹਮਲਾ ਵੀ ਕਰ ਸਕਦੇ ਹੋ, ਉਹਨਾਂ ਦੀ ਇੱਜ਼ਤ ਲੁੱਟ ਸਕਦੇ ਹੋ। ਪਹਿਲਾਂ ਸਾਨੂੰ ਕਸਮ ਦਿਓ ਵੀ ਇਹ ਚੀਜ਼ ਨਹੀਂ ਕਰੋਗੇ, ਜੇ ਤੁਸੀਂ ਕਰਦੇ ਫੜੇ ਗਏ ਫਿਰ ਤੁਹਾਡਾ ਵੀ ਸੋਧਾ ਲਾਇਆ ਜਾਵੇਗਾ। ਇਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਨੇ ਗੁਰੂ ਪਿਆਰਿਓ ਅਤੇ ਉਹਨਾਂ ਧਾੜਵੀਆਂ ਨੂੰ, ਲਟੇਰਿਆਂ ਨੂੰ ਕਿਹਾ। ਉਹ ਵੀ ਫਿਰ ਬਾਬਾ ਦੀਪ ਸਿੰਘ ਜੀ ਨਾਲ ਵਚਨਬੱਧ ਹੋਏ ਕਿ ਅਸੀਂ ਅਜਿਹਾ ਕੁਝ ਨਹੀਂ ਕਰਾਂਗੇ। ਬਾਬਾ ਦੀਪ ਸਿੰਘ ਜੀ ਕੋਲ ਜਿਹੜੀ ਫੌਜ ਸੀਗੀ ਉਹ 2000 ਘੋੜ ਸਵਾਰ ਸੀਗੇ। ਹੁਣ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਗੁਰੂ ਪਿਆਰਿਓ ਪਹਿਲਾਂ ਵਾਲਾ ਹਮਲਾ ਸੀਗਾ ਉਹ ਬਹੁਤ ਜ਼ਿਆਦਾ ਅਹਿਮੀਅਤ ਰੱਖਦਾ ਸੀਗਾ, ਕਿਉਂਕਿ ਜੇ ਪਹਿਲੇ ਹਮਲੇ ਵਿੱਚ ਹੀ ਸਾਰੀਆਂ ਲੜਕਿਆਂ ਨੂੰ ਛੁਡਾਉਣ ਵਿੱਚ ਸਫਲ ਹੋ ਜਾਂਦੇ, ਫਿਰ ਬਾਕੀਆਂ ਨੂੰ, ਅਬਦਾਲੀਆਂ ਨੂੰ ਲੁੱਟਣਾ ਕੋਈ ਸੌਖਾ ਕੰਮ ਨਹੀਂ ਸੀ ਰਹਿ ਜਾਣਾ। ਕਿਉਂਕਿ ਇਹ ਤਾਂ ਸਪਸ਼ਟ ਸੀਗਾ ਕਿ ਅਬਦਾਲੀ ਨੇ ਰਾਤ ਦੇ ਪਹਿਰੇ ਬੜੇ ਸਖਤ ਕਰ ਦੇਣੇ ਸੀਗੇ। ਤਾਂ ਇਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਨੇ ਆਪਣੀ ਫੌਜ ਨੂੰ ਹੋਰ ਪਿੱਛੇ ਹਟ ਜਾਣ ਦਾ ਆਦੇਸ਼ ਦਿੱਤਾ। ਸੰਘਣੇ ਦਰੱਖਤਾਂ 'ਤੇ ਕਈਆਂ ਨੂੰ ਚੜ੍ਹਾਇਆ ਗਿਆ। ਵੇਖਿਆ ਕਾਫਲਾ 2 ਮੀਲ ਲੰਮਾ ਸੀਗਾ, ਸਭ ਤੋਂ ਪਿੱਛੇ ਇਸਤਰੀਆਂ ਅਤੇ ਮੁੰਡਿਆਂ ਦੇ ਭਰੇ ਗੱਡੇ ਸੀਗੇ, ਜਿਨ੍ਹਾਂ ਨਾਲ ਸਿਪਾਹੀ ਨੇਜੇ ਲੈ ਕੇ ਤੁਰ ਰਹੇ ਆ। ਗੱਡੇ ਕਾਫੀ ਪਿੱਛੇ ਆ ਰਹੇ ਆ, ਉਹ ਘੋੜਿਆਂ ਦਾ ਮੁਕਾਬਲਾ ਨਹੀਂ ਸੀ ਕਰ ਸਕਦੇ। ਇਵੇਂ ਜਿਹੜਾ ਅਬਦਾਲੀ ਆ ਉਹਨੇ ਆਪਣੇ ਤੰਬੂ ਲਵਾ ਕੇ ਖਾਣ ਪੀਣ ਦਾ ਪ੍ਰੋਗਰਾਮ ਸ਼ੁਰੂ ਕਰ ਲਿਆ, ਜਿੱਤ ਦੀਆਂ ਖੁਸ਼ੀਆਂ ਮਨਾਈਆਂ। ਗੱਡਿਆਂ ਵਿੱਚ ਬੈਠੀਆਂ ਔਰਤਾਂ ਰੋ ਰਹੀਆਂ। ਬਾਬਾ ਜੀ ਨੇ ਵੇਖਿਆ ਗੱਡਿਆਂ ਵਾਲੇ ਸਿਪਾਹੀ ਵੀ ਗੱਡਿਆਂ ਨੂੰ ਰੋਕਣ ਵਾਲੇ ਸਨ। ਬਾਬਾ ਜੀ ਨੇ ਉਸੇ ਵੇਲੇ ਆਪਦੀ ਫੌਜ ਨੂੰ ਹੁਕਮ ਦਿੱਤਾ, ਧਾਵਾ। ਇਸ ਤੋਂ ਪਹਿਲਾਂ ਗੱਡੀਆਂ ਨੂੰ ਖੜ੍ਹਾ ਕਰਕੇ ਬੈਲਾਂ ਨੂੰ ਖੋਲ੍ਹ ਦਿੰਦੇ। ਸਿੰਘਾਂ ਨੇ ਸਾਰੇ ਗੱਡਿਆਂ ਨੂੰ ਘੇਰ ਲਿਆ ਜਾ ਕੇ, ਖਿਣਾ ਵਿੱਚ ਹੀ ਉਹਨਾਂ ਦੇ ਰਾਖੇ ਜਿਹੜੇ ਆ ਕਤਲ ਕਰ ਦਿੱਤੇ। ਗੁਰੂ ਪਿਆਰਿਓ, ਬਾਬਾ ਦੀਪ ਸਿੰਘ ਜੀ ਦੀ ਕਮਾਂਡ ਹੇਠਾਂ ਖੋਏ ਹੋਏ ਸਮਾਨ ਸਮੇਤ ਫਿਰ ਲੁੱਟ ਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ, ਅਤੇ ਬਾਬਾ ਦੀਪ ਸਿੰਘ ਜੀ ਅਬਦਾਲੀ ਨੂੰ ਹਰਾ ਕੇ ਅਤੇ ਗੁਰੂ ਪਿਆਰਿਓ ਅਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਦਮਦਮਾ ਸਾਹਿਬ ਪਹੁੰਚੇ ਆ। ਉੱਥੇ ਉਹ ਕੁੜੀਆਂ ਅਤੇ ਮੁੰਡਿਆਂ ਨੂੰ ਆਜ਼ਾਦ ਕੀਤਾ, ਉਹਨਾਂ ਨੂੰ ਕੁਝ ਰੁਪਈਏ ਦੇ ਕੇ ਤੋਰ ਦਿੱਤਾ, ਉਹ ਆਪਣੇ ਆਪਣੇ ਘਰੀ ਆ ਗਏ। ਇਸ ਤਰ੍ਹਾਂ ਗੁਰੂ ਪਿਆਰਿਓ, ਬਾਬਾ ਦੀਪ ਸਿੰਘ ਜੀ ਜਿਹੜੇ ਆ ਉਹਨਾਂ ਨੇ ਅਬਦਾਲੀ ਜਿਹੜਾ ਸੀਗਾ ਉਹਨੂੰ ਬਹੁਤ ਭਜਾਇਆ, ਜਿਹੜਾ ਕਿ ਪੂਰਾ ਤਿਆਰ ਬਰ ਤਿਆਰ ਹੋ ਕੇ ਆ ਰਿਹਾ, ਅਤੇ ਉਹਨੇ ਲੁੱਟਣਾ ਚਾਹਿਆ
ਕਿਸੇ ਦੀ ਹਿੰਮਤ ਨਹੀਂ ਪਈ ਮੁਗਲਾਂ ਦੇ ਵਿੱਚੋਂ ਕਿ ਉਹਦੀ ਬਾਂਹ ਫੜ ਕੇ ਉਹਨੂੰ ਰੋਕ ਲੈ ਲੈਣ। ਪਰ ਬਾਬਾ ਦੀਪ ਸਿੰਘ ਜੀ ਨੇ ਹੀ ਕੇਵਲ ਇਹ ਕੀਤਾ। ਬਾਬਾ ਦੀਪ ਸਿੰਘ ਜੀ ਦਾ ਹਮਲਾ ਇੰਨਾ ਤੇਜ਼ ਸੀਗਾ, ਉਹਨਾਂ ਦੇ ਸਾਥੀਆਂ ਦਾ ਸਿੰਘਾਂ ਦਾ ਇੱਕਦਮ ਹੀ ਉਹ ਹਮਲਾ ਕਰਕੇ ਅਲੋਪ ਹੋ ਗਏ। ਅਬਦਾਲੀ ਜਿਹੜਾ ਆ ਰਿਹਾ ਸੀਗਾ ਤਿਆਰ ਬਰ ਤਿਆਰ ਹੋ ਕੇ, ਜਿਹੜਾ ਕਿ ਹਾਥੀ ਦੇ ਉੱਪਰ ਬੈਠਾ ਸੀਗਾ, ਪਿੱਛੇ ਤੈਮੂਰ ਉਹਦਾ ਹਾਥੀ, ਪਿੱਛੇ ਨਵੀਆਂ ਬੇਗਮਾਂ ਦੇ ਹਾਥੀ, ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਕੀ ਹੋ ਗਿਆ। ਅੱਖ ਦੇ ਫੁਰਕੇ ਜਿੰਨੇ ਸਮੇਂ ਦੇ ਵਿੱਚ, ਅੱਖ ਫਰਕਣ ਦੇ ਸਮੇਂ ਜਿੰਨੇ, ਇੰਨੀ ਤੇਜ਼ੀ ਨਾਲ ਹਮਲਾ ਹੋਇਆ ਵੀ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਧੌਣਾ ਜਿਹੜੀਆਂ ਸੀ ਧੜ ਨਾਲੋਂ ਅਲੱਗ ਹੋ ਗਈਆਂ। ਅਬਦਾਲੀ ਜਸ਼ਨ ਮਨਾ ਰਿਹਾ, ਖੁਸ਼ੀਆਂ ਦੇ ਢੋਲ ਵੱਜ ਰਹੇ ਸੀਗੇ, ਸ਼ੋਰ ਸ਼ਰਾਬੇ 'ਚ ਉਹਨੂੰ ਪਤਾ ਹੀ ਨਹੀਂ ਲੱਗਿਆ ਪਿੱਛੇ ਕੀ ਹੋ ਗਿਆ। ਅਤੇ ਜਿਹੜਾ ਵੀ ਉਹਨੂੰ ਦੱਸਣ ਜਾਂਦਾ ਉਹਦੀ ਗਰਦਨ ਉਡਾ ਦਿੰਦੇ ਸੀ ਸਿੰਘ। ਜਦੋਂ ਸਵੇਰ ਹੋਈ ਉਦੋਂ ਉਹਨੂੰ ਪਤਾ ਲੱਗਾ ਕਿ ਕੁਝ ਪਲਾਂ ਵਿੱਚ ਉਹਦਾ ਲੁੱਟ ਦਾ ਮਾਲ ਅਤੇ ਉਹ ਇਸਤਰੀਆਂ ਜਿਹੜੀਆਂ ਬੇਟੀਆਂ ਮੁੰਡਿਆਂ ਨੂੰ ਛੁਡਾ ਕੇ ਲੈ ਗਏ ਸਿੰਘ। ਅਬਦਾਲੀ ਬੜਾ ਹੈਰਾਨ ਹੋਇਆ, ਪੁੱਛਣ ਲੱਗਾ ਹਿੰਦੁਸਤਾਨ ਦੇ ਵਿੱਚ ਕੋਈ ਅਜਿਹਾ ਸੂਰਮਾ ਵੀ ਹੈਗਾ ਜਿਹੜਾ ਅਬਦਾਲੀ ਦੇ ਲੁੱਟੇ ਹੋਏ ਮਾਲ ਨੂੰ ਲੁੱਟ ਕੇ ਲੈ ਜੇ। ਦਿੱਲੀ ਤੱਕ ਤਾਂ ਕਹਿੰਦਾ ਮੇਰੇ ਅੱਗੇ ਕੋਈ ਅੜਿਆ ਨਹੀਂ, ਪਰ ਹੁਣ ਇਹ ਕਿੱਥੋਂ ਆ ਗਏ? ਅਹਿਲਕਾਰਾਂ ਨੇ ਦੱਸਿਆ ਜੀ ਇਹ ਅਜੀਬ ਚਿਹਰਿਆਂ ਵਾਲੇ ਡਾਕੂ ਆ ਜਿਹੜੇ ਕਾਰਾ ਕਰਕੇ ਪਲਾਂ 'ਚ ਦੌੜ ਗਏ। ਅਬਦਾਲੀ ਨੇ ਕਿਹਾ ਠੀਕ ਆ, ਅਗਲੇ ਪੜਾਅ 'ਤੇ ਸਖ਼ਤ ਪਹਿਰਾ ਕਰ ਦਿਓ, ਇਹਨਾਂ ਲੁਟੇਰਿਆਂ ਨੂੰ ਜਿਉਂਦਿਆਂ ਫੜ ਕੇ ਮੇਰੇ ਸਾਹਮਣੇ ਪੇਸ਼ ਕਰੋ। ਜਦੋਂ ਅਗਲਾ ਪੜਾਅ ਆਇਆ ਨਾ ਤਾਂ ਦੂਰ ਦੂਰ ਤੱਕ ਫੌਜ ਦੇ ਪਹਿਰੇ ਲਾ ਤੇ। ਜਦੋਂ ਸਿੰਘ ਲੁੱਟਣ ਵਾਸਤੇ ਗਏ ਤਾਂ ਉਹਨਾਂ ਦੇਖਿਆ ਕਿ ਪਹਿਰਾ ਹੀ ਬੜਾ ਸਖ਼ਤ ਆ, ਸਾਰੇ ਜਾਗ ਰਹੇ ਆ। ਅੱਧੀ ਰਾਤ ਬੀਤੀ, ਸਿੰਘਾਂ ਵੇਖਿਆ ਅੱਧੀ ਫੌਜ ਸੌਂ ਗਈ ਆ, ਬਾਕੀ ਜਾਗ ਹੀ ਜਾਂਦੇ ਆ। ਅਤੇ ਕਹਿੰਦੇ ਹੁਣ ਭਾਈ ਇਹ ਸਹੀ ਸਮਾਂ, ਹੁਣ ਤਾਂ ਹਮਲਾ ਕਰਨਾ ਚਾਹੀਦਾ। ਤਾਂ ਫਿਰ ਦੂਜੀ ਵਾਰੀ ਹਮਲਾ ਕੀਤਾ। ਇਸ ਤਰ੍ਹਾਂ ਅਬਦਾਲੀ ਦੇ ਫੌਜੀਆਂ ਨੇ ਪਿੱਛਾ ਤਾਂ ਕੀਤਾ ਪਰ ਹਨੇਰੇ ਵਿੱਚ ਉਹਨਾਂ ਨੂੰ ਕੁਝ ਨਜ਼ਰ ਹੀ ਨਹੀਂ ਆਇਆ ਅਤੇ ਵਾਪਸ ਆ ਗਏ ਆ। ਸਵੇਰੇ ਉੱਠ ਕੇ ਅਬਦਾਲੀ ਨੇ ਪੁੱਛਿਆ ਅੱਜ ਵੀ ਲੁਟੇਰੇ ਆਏ ਸੀਗੇ? ਅਹਿਲਕਾਰ ਕਹਿੰਦੇ ਹਾਂ, ਸਾਡੇ ਸੈਂਕੜੇ ਫੌਜੀਆਂ ਨੂੰ ਮਾਰ ਕੇ ਇਉਂ ਸੁੱਟ ਗਏ ਜਿਵੇਂ ਸਿਪਾਹੀ ਨਹੀਂ ਇਹ ਭੇਡੂ ਹੁੰਦੇ ਆ। ਅਬਦਾਲੀ ਗੁੱਸੇ 'ਚ ਆ ਕੇ ਕਹਿਣ ਲੱਗਾ ਕੀ ਕੋਈ ਲੁਟੇਰਾ ਮਾਰਿਆ ਗਿਆ? ਮੈਂ ਵੇਖਣਾ ਚਾਹੁੰਦਾ ਮੁਸਲਮਾਨ ਆ ਕਿ ਹਿੰਦੂ। ਅਹਿਲਕਾਰ ਕਹਿੰਦੇ ਜੀ ਉਹਨਾਂ ਦਾ ਕੋਈ ਆਦਮੀ ਨਹੀਂ ਮਰਿਆ। ਅਹਿਮਦ ਸ਼ਾਹ ਅਬਦਾਲੀ ਘੋੜੇ 'ਤੇ ਸਵਾਰ ਹੋ ਕੇ ਆਪਣੇ ਕੁਝ ਫੌਜੀਆਂ ਨਾਲ ਉਹ ਜਗ੍ਹਾ ਨੂੰ ਦੇਖਣ ਗਿਆ। ਉੱਥੇ ਜਾ ਕੇ ਉਹਨੇ ਦੇਖਿਆ ਸਿਪਾਹੀਆਂ ਦੀਆਂ ਲਾਸ਼ਾਂ ਹੀ ਲਾਸ਼ਾਂ ਖਿਲਰੀਆਂ ਪਈਆਂ, ਕਈ ਊਠ ਅਤੇ ਘੋੜੇ ਵੀ ਗਾਇਬ ਆ। ਇਹ ਦੇਖ ਕੇ ਅਬਦਾਲੀ ਕੂਕਿਆ ਹਿੰਦੁਸਤਾਨ ਦੇ ਵਿੱਚ, ਕਹਿੰਦਾ ਭਾਰਤ ਵਿੱਚ ਕਿੱਥੋਂ ਆ ਗਏ ਇਹ ਕਾਫਲਾ ਕਿੱਥੋਂ ਆ ਗਿਆ? ਅਬਦਾਲੀ ਨੇ ਮਨ ਬਣਾਇਆ ਅਗਲੀ ਵਾਰ ਪਹਿਰੇਦਾਰਾਂ ਵਿੱਚ ਆਪ ਖੜਾ ਹੋਊਂਗਾ, ਇਹਨਾਂ ਲੁਟੇਰਿਆਂ ਨੂੰ ਘੇਰ ਘੇਰ ਕੇ ਮਾਰੂੰਗਾ, ਪਰ ਦਿਲੋਂ ਡਰ ਗਿਆ। ਸਿੰਘਾਂ ਨੇ ਅਗਲਾ ਪੜਾਅ ਨਾ ਆਉਣ ਦਿੱਤਾ। ਜਦੋਂ ਕਾਫਲਾ ਚੱਲ ਰਿਹਾ ਸੀਗਾ ਨਾ, ਚੱਲ ਰਹੇ ਕਾਫਲੇ 'ਤੇ ਹਮਲਾ ਕਰਤਾ ਅਤੇ ਜਿੰਨੇ ਵੀ ਊਠ ਬਲਦ ਆ ਰਹੇ ਸੀਗੇ ਉਹ ਸਾਰਿਆਂ 'ਤੇ ਹਮਲਾ ਕਰਤਾ। ਅਤੇ ਦਿਨ ਦੇ ਡਾਕੇ ਨੂੰ ਵੇਖ ਕੇ ਅਬਦਾਲੀ ਡਰ ਗਿਆ ਵੀ ਅੱਗੇ ਤਾਂ ਰਾਤ ਨੂੰ ਹੀ ਹਮਲਾ ਕਰਦੇ ਆ ਭਾਈ, ਇਹ ਤਾਂ ਦਿਨੇ ਹੀ ਹਮਲਾ ਕਰਨ ਲੱਗ ਗਏ ਗੁਰਸਿੱਖ ਪਿਆਰਿਓ। ਅਤੇ ਜਲਦੀ ਜਲਦੀ ਉਹਨੇ ਹਿੰਦੁਸਤਾਨ ਤੋਂ ਨਿਕਲ ਜਾਣ ਦਾ ਫੈਸਲਾ ਕੀਤਾ। ਫਿਰ ਅਬਦਾਲੀ ਨੂੰ ਫਿਰ ਸਿੰਘਾਂ ਨੇ ਭਜਾਇਆ ਗੁਰੂ ਪਿਆਰਿਓ, ਉਹਨੇ ਫਿਰ ਲਾਹੌਰ ਪੁੱਜਣ ਦਾ ਫੈਸਲਾ ਕੀਤਾ। ਇੱਧਰ ਜੱਸਾ ਸਿੰਘ ਆਲੂਵਾਲੀਆ ਦੇ ਜੱਥੇ ਨੇ ਹਜ਼ਾਰਾਂ ਫੌਜੀਆਂ ਦੇ ਆਹੂ ਲਾਏ, ਲੁੱਟ ਦਾ ਮਾਲ ਲੈ ਕੇ ਤਿੱਤਰ ਹੋ ਗਏ। ਜਿਹੜਾ ਕੋਈ ਸਿੰਘ ਜ਼ਖਮੀ ਹੋਇਆ ਉਹਨੂੰ ਆਪਣੇ ਘੋੜੇ 'ਤੇ ਬਿਠਾ ਕੇ ਨਾਲ ਹੀ ਲੈ ਗਏ। ਲਾਹੌਰ ਪਹੁੰਚ ਕੇ ਕਿਲ੍ਹੇ 'ਚ ਦਾਖਲ ਹੋ ਕੇ ਅਬਦਾਲੀ ਦੀ ਜਾਨ 'ਚ ਜਾਣ ਆਈ ਸੀਗੀ। ਉੱਥੇ ਜਾ ਕੇ ਉਹਨੂੰ ਪਤਾ ਲੱਗਾ ਇਹ ਲੁਟੇਰੇ ਨਹੀਂ, ਇਹ ਬਲਕਿ ਸਿੱਖ ਆ। ਲਾਹੌਰ ਵਿੱਚ ਉਹਨੂੰ ਪਤਾ ਲੱਗਾ, ਪਹਿਲਾਂ ਤਾਂ ਇਹਨੂੰ ਪਤਾ ਹੀ ਨਹੀਂ ਲੱਗਿਆ ਵੀ ਇਹ ਹੈ ਕੌਣ ਆ, ਜਿਹੜੇ ਅੰਮ੍ਰਿਤ ਪੀ ਕੇ ਅਮਰ ਹੋ ਜਾਂਦੇ ਆ। ਗੁਰੂ ਕੇ ਚੱਕ ਅੰਮ੍ਰਿਤਸਰ ਰਾਮਦਾਸਪੁਰ, ਉੱਥੇ ਇਹਨਾਂ ਦਾ ਇੱਕ ਸਰੋਵਰ ਆ ਜਿਹਦਾ ਅੰਮ੍ਰਿਤ ਪੀ ਕੇ ਮੁਰਦੇ ਵੀ ਜਿਉਂ ਪੈਂਦੇ ਆ, ਕਿਉਂਕਿ ਅੰਮ੍ਰਿਤਸਰ ਦਾ ਪਹਿਲਾ ਨਾਮ
गुरु का चक सीगा गुरु प्यारे। उस वेले फिर इन्हें कहा कि अमृत सरोवर की बेअदबी करा जिदे विच्चों ये ज्यौदे हो जाते इन्हां नूं ताकत मिलती है। हुण जदों अबदाली नूं इह गल पता लगी ना कि सिख केवल जंगल ते पहाड़ां विच लुक ही रहिंदे आ, लाहौर तो अगे इन्हां दा कोई ग्रोह नहीं, इस करके उन्हें 15,000 तो वध फौज तैमूर कोल छड के बाकी काबल वल चल पिया। दिल्ली च उन्हूं बड़ा चा सीगा कि मैं लुट लिया सारा कुछ, पर हुण उहदी खुशी अलोप हो चुकी सीगी क्योंकि जिहड़ी लुट दा माल उह लैके चलिया सीगा उहदा चौथा हिस्सा बाकी रह गया सी। मुंडियां नूं कुड़ियां नूं इन्हां नूं सिंघ छड़ा के लै गए सीगे। इस करके हुण जेतू बादशाह नहीं बल्कि हारे हुए बादशाह दे वांग जा रहा सीगा। हुण निश्चिंत सीगा कि अगे सिख नहीं हैगे। चनाब दरिया दे कंढे जाके उन्हें डेरा किया। रात पैंदे रौला पै गया सिख आ गए सिख आ गए। अबदाली की फौज उत्ते हुण सिखां दा इन्ना डहल पै गया वो लड़न की बजाए लुकण वास्ते थां लभदे ते कीमती माल नूं खुल्लिया छड दिंदे। सिख कीमती माल चुक के फिर एकदम अलोप ही हो गए। लाहौर दे हाकम तैमूर ने जहान खां की जिम्मेवारी लाई कि तू हुण अमृत सरोवर नूं पूर दे। वो वड्डी फौज लैके अमृतसर की धरती ते पहुंचिया। उत्थे बाबा गुरबख्श सिंह जी अपने 30 साथियों के नाल अमृतसर के गुरद्वारियां की सेवा संभाल कर रहे सीगे। जदों सरोवर की बेअदबी करन लगे ना इन्हां तीहां ने तनसियां नूं मार के जालमां नूं आप शहीदी का जाम पीता। फिर जहान खां अगे वधिया ते अपनी फौज नूं उहने हुक्म दिता सरोवर नूं पूर दो। उहदे फौजी सरोवर नूं पूरन लगे ना जदों बाहरले सिखां नूं पता लगा ते एक घोड़ सवार तेजी नाल घोड़ा भजा के बाबा दीप सिंह जी कोल आया ते बाबा दीप सिंह जी नूं खबर दित्ती कि अमृत सरोवर की बेअदबी हो रही है। बाबा जी ते सिंघां पासों ये गल बर्दाश्त नहीं हो सकी। बाबा दीप सिंह ने सारे इलाकों के सिखां नूं सनेह भेजे, भाई सारे आओ कट्ठे होवो, सिंघों गुरधामां की रक्षा लई असीं मौत राणी नूं विहुण चलने आ। जिहड़ा भी साडी जंज विच जाणा चाहुंदा उह शहीदी गाना बन के आवे, दूजे साडे नाल ना ही आउण लोड़ नहीं सानूं उहनां दी। असीं अमृतसर दे उत्थों दे गुरधामां नूं आजाद करवाउणा। सारे सिंघां विच बड़ा जोश सीगा, सारे शहीदी गाने बन के बाबा जी की फौज विच शामिल हो गए। जदों दमदमा साहब तो तरन तारन वल चले ना होरां सिंघां नूं पता लग्या तो वह भी नाल रलदे गए। तरन तारन तक पुजदियां 10,000 सिंघां की फौज इकट्ठी हो गई सीगी। तरन तारन के गुरद्वारे जाके सारियां ने इशनान किया, गुरद्वारा साहब मत्था टेकिया ते वाहिगुरू दे कोल अरदास कीती आ जी। तरन तारन तो बाहर आके एक जमीन उत्ते एक लम्मी लकीर बाबा जी ने खिची ते कहा जिहड़े सिंघ नूं शहीदी प्रवान है ओही भाई लकीर नूं पार करियो, बाकी वापस हो जाण पिछे हो जाओ बाकी सारे। पर देखो गुरु की कला किड्डी वरती, सारे सिंघ लकीर पास कर गए, कोई भी वापस नहीं मुड़िया। बाबा दीप सिंह जी दे नाल बाबा नौद सिंह जी, बाबा दयाल सिंह जी, बाबा बलवंत सिंह जी वर्गे सूरमे चले, सारिया ने दूरे हथियार पाए हुए आ, अपने अपने घोड़िया ते चढ़े हुए आ। जहान खां जिहड़ा अमृतसर ते कब्जा करके बैठा सी जदों नूं पता लगा कि बाबा दीप सिंह जी आ रहे आ, बाबा दीप सिंह जी की अगवाई विच बहुत सेना आ रही आ, वो 40,000 की फौज लैके बाबा दीप सिंह जी नूं रोकण लई गोलवड़ आ बैठा। सिखां दी फौज नूं आउंदिआं देख के जहान खां नूं ठंड च वी त्रेलियां आ गईआं। गुरु प्यारिओ इन्हां सिखां तों तां अबदाली इन्ना डरिया सी, लाहौर जा के जान च जान पई सी उहदे।
ਜਿਸ ਫੌਜ ਦੇ ਘਮੰਡ ਨੇ ਉਹ ਦਿੱਲੀ ਅਤੇ ਹੋਰਾਂ ਸ਼ਹਿਰਾਂ ਵਿੱਚ ਕਤਲੇਆਮ ਕਰਾਇਆ ਸੀਗਾ ਨਾ, ਪਰ ਸਿੱਖਾਂ ਦੇ ਹੱਥਾਂ ਵਾਜ ਕਰਾ ਰਹੇ ਹਾਂ, ਬੈਰੀ ਹੋਣ ਨਾ ਮਿੱਤ। ਗੁਰੂ ਪਿਆਰਿਓ, ਇਹ ਜਿਹੜਾ ਜਹਾਨ ਖਾਂ ਸੀ ਨਾ, ਇਹ ਵੀ ਕੜਿੱਕੀ ਵਿੱਚ ਫਸਿਆ ਹੋਇਆ ਸੀਗਾ, ਕਿਉਂਕਿ ਅਬਦਾਲੀ ਇੰਨਾ ਡਰ ਗਿਆ ਸੀਗਾ, ਲਾਹੌਰ ਕੁਝ ਦਿਨ ਰੁਕ ਕੇ ਕਾਬਲ ਨੂੰ ਭੱਜ ਗਿਆ ਸੀਗਾ ਸਿੰਘਾਂ ਦੇ ਕਰਾਰੇ ਹੱਥ ਦੇਖ ਕੇ। ਜਹਾਨ ਖਾਂ ਸੋਚ ਰਿਹਾ ਸੀ, ਜੇ ਮੈਂ ਪਿੱਛੇ ਮੁੜਦਾ ਤੈਮੂਰ ਮੇਰਾ ਗਲਾ ਵੱਢ ਦੂਗਾ, ਅੱਗੇ ਜਾਂਦਾ ਅਤੇ ਸਿੱਖਾਂ ਨਾਲ ਲੜ ਕੇ ਮੌਤ ਯਕੀਨੀ ਆ। ਹੁਣ ਬਾਬਾ ਦੀਪ ਸਿੰਘ ਜੀ ਨੇ ਇੱਕ ਨੀਤੀ ਬਣਾਈ, ਰਣਨੀਤੀ ਇਹਨੂੰ ਕਹਿੰਦੇ ਆ। ਇਹ ਕਿਉਂਕਿ ਸਾਹਮਣੇ ਹੋ ਕੇ ਉਡੀਕ ਰਿਹਾ ਵੀ ਬਾਬਾ ਦੀਪ ਸਿੰਘ ਜੀ ਆਉਣਗੇ ਅਤੇ ਮੈਂ ਉਹਨਾਂ ਨੂੰ ਮਾਰ ਦੂੰਗਾ। ਬਾਬਾ ਦੀਪ ਸਿੰਘ ਨੇ ਆਪਦੀ ਫੌਜ ਨੂੰ ਭਾਗਾਂ 'ਚ ਵੰਡਿਆ। ਬਾਬਾ ਨੌਦ ਸਿੰਘ ਨੂੰ ਕਿਹਾ ਸੱਜੇ ਪਾਸਿਓਂ ਹਮਲਾ ਕਰਿਓ, ਦਿਆਲ ਸਿੰਘ ਜੀ ਨੂੰ ਕਿਹਾ ਤੁਸੀਂ ਖੱਬੇ ਪਾਸਿਓਂ ਹਮਲਾ ਕਰਿਓ। ਬਾਬਾ ਜੀ ਆਪ ਅਤੇ ਭਾਈ ਬਲਵੰਤ ਸਿੰਘ ਜੀ ਦੀ ਇੱਕ ਟੁਕੜੀ ਨੂੰ ਲੈ ਕੇ ਵੱਖਰੇ ਵੱਖਰੇ ਹੋ ਗਏ ਆ। ਇਵੇਂ ਫਿਰਨਾ ਚਾਰੇ ਪਾਸਿਆਂ ਤੋਂ ਹਮਲਾ ਇਹੋ ਜਿਹਾ ਬੋਲਿਆ, ਪਠਾਣੀ ਫੌਜ ਦੇ ਚੱਕਰ ਵੀ ਉਹ ਟੁੱਟ ਗਏ, ਉਹ ਪਛਾਹਾਂ ਭੱਜਣ ਲਈ ਮਜਬੂਰ ਹੋ ਗਏ, ਭੱਜਣ ਲੱਗ ਗਏ। ਜਹਾਨ ਖਾਂ ਜਿਹੜਾ ਹਾਥੀ 'ਤੇ ਸਵਾਰ ਸੀਗਾ, ਉਹਨੇ ਫੌਜ ਨੂੰ ਲਲਕਾਰਿਆ, ਕਹਿੰਦੇ ਇਹਨਾਂ ਮੁੱਠੀ ਪਰ ਕਾਫਰਾਂ ਤੋਂ ਡਰਦੇ ਪਿੱਛੇ ਭਜਾਨੇ ਹੋ, ਲੜੋ ਅਤੇ ਮਰੋ। ਬਾਬਾ ਦੀਪ ਸਿੰਘ ਜੀ ਆਪਣੀ ਫੌਜ ਨੂੰ ਸ਼ੇਰਾਂ ਵਾਂਗ ਗੱਜਦੇ ਹੋਏ ਅੱਗੇ ਵਧੇ ਆ, ਨਾਲ ਲੈ ਕੇ ਪਠਾਣਾ 'ਤੇ ਜਾ ਕੇ ਹੱਲਾ ਬੋਲਿਆ। ਬਾਬਾ ਦੀਪ ਸਿੰਘ ਜੀ ਨੇ ਐਸਾ ਖੰਡਾ ਵਾਹਿਆ, ਗਗਨ ਦਮਾਮਾ ਵਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਜਨ ਕੋ ਦਾਓ, ਕਗ ਖੰਡ ਮਿਹੰਡੰਗ, ਖਲਦਲ ਖੰਡੰਗ, ਅਤਰਣ ਮੰਡੰਗ ਬਰ ਭੰਡੰਗ, ਕੁਝ ਦੰਡ ਅਖੰਡੰਗ, ਤੇਜ ਪ੍ਰਚੰਡੰਗ, ਜੋਤਿਆ ਮੰਡੰਗ ਭਾਨ ਭਰਵੰਗ। ਗੁਰੂ ਪਿਆਰਿਓ, ਇਸ ਤਰ੍ਹਾਂ ਫਿਰ ਜਿਹੜਾ ਵੱਡਾ ਸੂਰਮਾ ਜੂਝਦਾ ਸੀਗਾ ਜੰਗ ਦੇ ਮੈਦਾਨ ਵਿੱਚ, ਜਦੋਂ ਬੈਰੀ ਥਰ ਥਰ ਕੰਬਦੇ ਸੀਗੇ, ਅਤੇ ਗੁਰੂ ਪਿਆਰਿਓ, ਜ਼ਬਰਦਸਤ ਖਾਂ ਜਿਹੜਾ ਆਪਦੇ ਆਪ ਨੂੰ ਸੂਰਮਾ ਸਮਝਦਾ ਸੀਗਾ, ਉਹ ਪਠਾਨ ਸਾਰੇ ਬਾਬਾ ਦੀਪ ਸਿੰਘ ਜੀ ਅੱਗੇ ਬੱਕਰੀਆਂ ਵਾਂਗ ਭੱਜਣ ਲੱਗੇ ਆ। ਬਲਵੰਤ ਸਿੰਘ ਜੀ ਨੇ ਉਸੇ ਵੇਲੇ ਉੱਧਰ ਨੂੰ ਘੋੜਾ ਮੋੜਿਆ, ਜਿਹੜਾ ਜ਼ਬਰਦਸਤ ਖਾਂ ਉਹਨੇ ਤਲਵਾਰ ਦਾ ਭਰਮਾ ਵਾਰ ਕੀਤਾ, ਜਿਹਨੂੰ ਬਲਵੰਤ ਸਿੰਘ ਜੀ ਨੇ ਭਾਈ ਸਾਹਿਬ ਨੇ ਆਪਣੀ ਢਾਲ 'ਤੇ ਰੋਕ ਲਿਆ। ਫਿਰ ਐਸਾ ਵਾਰ ਕੀਤਾ, ਜ਼ਬਰਦਸਤ ਖਾਂ ਦੇ ਟੋਟੇ ਹੋ ਗਏ। ਬਾਬਾ ਨੌਦ ਸਿੰਘ ਵੀ ਪਠਾਣੀ ਫੌਜ ਦੇ ਆਹੂ ਲਾਹੀ ਜਾ ਰਹੇ ਸੀਗੇ, ਰੁਸਤਮ ਖਾਂ ਨੇ ਬਾਬਾ ਨੌਦ ਸਿੰਘ ਨੂੰ ਮੰਗਾ ਰਿਹਾ। ਜਦੋਂ ਆਹਮਣੇ ਸਾਹਮਣੇ ਹੋਏ ਨਾ ਦੋਵੇਂ, ਦੋਵਾਂ ਨੇ ਇੱਕ ਦੂਸਰੇ 'ਤੇ ਇਕੱਲੇ ਹੀ ਵਾਰ ਕਰ ਦਿੱਤੇ, ਦੋਵਾਂ ਦੇ ਸਿਰ ਥੱਲੇ ਧਰਤੀ 'ਤੇ ਆ ਕੇ ਡਿੱਗ ਪਿਆ। ਇਸ ਤਰ੍ਹਾਂ ਚੱਬੇ ਦੇ ਲਾਗੇ ਬਾਬਾ ਨੌਦ ਸਿੰਘ ਜੀ ਸ਼ਹੀਦੀ ਪਾ ਗਏ। ਗੁਰੂ ਪਿਆਰਿਓ, ਜਦੋਂ ਬਾਬਾ ਦੀਪ ਸਿੰਘ ਜੀ ਨੇ ਬਾਬਾ ਨੌਦ ਸਿੰਘ ਜੀ ਨੂੰ ਸ਼ਹੀਦ ਹੁੰਦਿਆਂ ਵੇਖਿਆ ਨਾ, ਉਹ ਬੜੇ ਜੋਸ਼ 'ਚ ਆ ਕੇ ਲੜਨ ਲੱਗੇ। ਉਹਨਾਂ ਦਾ ਖੰਡਾ ਜਿਹਦੇ ਲੱਗਦਾ ਸੀਗਾ ਅਗਲੇ ਜਹਾਨ ਵਿੱਚ ਪਹੁੰਚ ਜਾਂਦਾ। ਬਾਬਾ ਦੀਪ ਸਿੰਘ ਜੀ ਨੂੰ ਅੱਗੇ ਵੱਧਦਾ ਦੇਖ ਕੇ ਜਮਾਲ ਖਾਂ ਲਲਕਾਰੇ ਮਾਰਦਾ ਬਾਬਾ ਜੀ ਅੱਗੇ ਆ ਗਿਆ। ਬਾਬਾ ਜੀ ਨੇ ਖੰਡੇ ਦਾ ਐਸਾ ਵਾਰ ਕੀਤਾ, ਬਾਬਾ ਜੀ ਦਾ ਖੰਡਾ ਜਮਾਲ ਖਾਂ ਨੂੰ ਚੀਰਦਾ ਹੋਇਆ ਘੋੜੇ ਵਿੱਚੋਂ ਲੰਘ ਗਿਆ। ਇੰਨਾ ਭਾਵ ਜ਼ੋਰ ਨਾਲ ਵਾਰ ਕੀਤਾ, ਪਠਾਣੀ ਫੌਜਾਂ ਭੱਜ ਉੱਠੀਆਂ। ਜਹਾਨ ਖਾਂ ਫਿਰ ਉਹਨਾਂ ਨੂੰ ਲਾਹਨਤਾਂ ਪਾਉਣ ਲੱਗ ਗਿਆ। ਇਹ ਵੇਖ ਕੇ ਗੁਰੂ ਪਿਆਰਿਓ, ਸਰਦਾਰ ਦਿਆਲ ਸਿੰਘ ਜੀ ਨੇ ਇੱਕ ਤੀਰ ਉਹਦੀ ਛਾਤੀ 'ਚ ਮਾਰਿਆ ਅਤੇ ਉਹਨੂੰ ਹਾਥੀ ਤੋਂ ਥੱਲੇ ਮਾਰਿਆ ਸੁੱਟ ਦਾ। ਉਸੇ ਵੇਲੇ ਬਾਬਾ ਦੀਪ ਸਿੰਘ ਜੀ ਪਠਾਣੀ ਫੌਜਾਂ ਦੇ ਟੁਕੜੇ ਕਰਦੇ ਅੰਮ੍ਰਿਤਸਰ ਦੀ ਧਰਤੀ ਵੱਲ ਵਧੀ ਜਾ ਰਹੇ ਆ। ਇਹ ਕੱਟ ਵੱਢ ਦੇ ਵਿੱਚ ਇੱਕ ਪਠਾਣ ਦੀ ਤਲਵਾਰ ਉਹਨਾਂ ਦੀ ਗਰਦਨ 'ਤੇ ਵੱਜੀ ਅਤੇ ਉਹ ਡਿੱਗ ਪਏ। ਕੁਝ ਸਮੇਂ ਬਾਅਦ ਹੱਥਾਂ ਨਾਲ ਸਿਰ ਨੂੰ ਸਹਾਰਾ ਦਿੰਦੇ ਹੋਏ ਉੱਠ ਕੇ ਖਲੋ ਗਏ। ਉਹਨਾਂ ਦੀ ਗਰਦਨ ਵਿੱਚੋਂ ਲਹੂ ਵਹਿ ਰਿਹਾ ਸੀਗਾ। ਇੰਝ ਲੱਗਦਾ ਸੀ ਵੀ ਜਿਵੇਂ ਉਹਨਾਂ ਦਾ ਸੀਸ ਕਿਸੇ ਵੇਲੇ ਵੀ ਥੱਲੇ ਆ ਕੇ ਡਿੱਗੇਗਾ, ਪਰ ਉਹ ਇੱਕ ਹੱਥ ਨਾਲ ਹੀ ਪਠਾਣਾਂ 'ਤੇ ਵਾਰ ਕਰਦੇ ਆ। ਹੱਥ ਜ਼ੋਰ ਨਾਲ ਅੱਗੇ ਵਧਣ ਲੱਗਦੇ ਆ ਅਤੇ ਇੱਕ ਹੱਥ ਨਾਲ ਆਪਣੇ ਸੀਸ ਨੂੰ ਸੰਭਾਲਿਆ ਹੋਇਆ ਬਾਬਾ ਦੀਪ ਸਿੰਘ ਜੀ ਨੇ। ਜਹਾਨ ਖਾਂ ਦੇ ਮਰ ਜਾਣ ਦੇ ਨਾਲ ਪਠਾਣੀ ਫੌਜ ਅੱਗੇ ਭੱਜਣ ਬਾਰੇ ਸੋਚ ਰਹੀ ਆ, ਪਰ ਜਦੋਂ ਬਾਬਾ ਦੀਪ ਸਿੰਘ ਜੀ ਨੂੰ ਲੜਦਾ ਹੋਇਆ ਦੇਖਿਆ ਵੀ ਇਸ ਤਰ੍ਹਾਂ ਵੀ ਕੋਈ ਲੜ ਸਕਦਾ, ਵੀ ਸੀਸ ਕੱਟੇ ਤੋਂ ਕਿਵੇਂ ਕੋਈ ਲੜ ਸਕਦਾ ਹੈ,
ਬਾਬਾ ਦੀਪ ਸਿੰਘ ਜੀ ਦੀ ਤੇਜ਼ ਰਫ਼ਤਾਰ ਅੰਮ੍ਰਿਤਸਰ ਦੀ ਧਰਤੀ ਵੱਲ ਵੱਧ ਰਹੀ ਆ ਜੀ। ਉਹਨਾਂ ਨੇ ਪ੍ਰਣ ਕੀਤਾ ਹੋਇਆ ਕਿ ਦਰਬਾਰ ਸਾਹਿਬ ਦੀ ਪ੍ਰਕਰਮਾ ਵਿੱਚ ਜਾ ਕੇ ਆਪਣਾ ਸੀਸ ਭੇਟ ਕਰੂੰਗਾ। ਸਤਿਗੁਰੇ ਆਗੇ ਸੀਸ ਭੇਟ ਦਿਓ ਜੇ ਸਤਿਗੁਰ ਸਾਚੇ ਭਾਵ ਹੈ। ਗੁਰੂ ਪਿਆਰਿਓ ਆਪਣਾ ਪ੍ਰਣ, ਬਾਬਾ ਦੀਪ ਸਿੰਘ ਜੀ ਨੇ ਪ੍ਰਣ ਪੂਰਾ ਕੀਤਾ, ਦਰਬਾਰ ਸਾਹਿਬ ਦੀ ਪ੍ਰਕਰਮਾ ਵਿੱਚ ਜਾ ਕੇ ਉਹਨਾਂ ਨੇ ਆਪਣਾ ਸੀਸ ਮਹਾਰਾਜ ਜੀ ਦੇ ਚਰਣਾਂ ਵਿੱਚ ਭੇਟ ਕਰ ਦਿੱਤਾ। ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਉੱਥੇ ਗੁਰਦੁਆਰਾ ਸ਼ਹੀਦ ਗੰਜ ਸੁਸ਼ੋਭਿਤ ਹੈ। ਅੰਮ੍ਰਿਤਸਰ ਆਜ਼ਾਦ ਹੋ ਗਿਆ। ਸਿੰਘਾਂ ਨੇ ਸਰੋਵਰ ਨੂੰ ਸਾਫ਼ ਕਰਕੇ ਬਾਬਾ ਦੀਪ ਸਿੰਘ ਜੀ ਦੇ ਪ੍ਰਣ ਨੂੰ ਪੂਰਾ ਕੀਤਾ। ਗੁਰੂ ਪਿਆਰਿਓ, ਬਾਬਾ ਦੀਪ ਸਿੰਘ ਜੀ ਸ਼ਹੀਦ ਅੱਜ ਸਿੱਖਾਂ ਦੇ ਸ਼੍ਰੋਮਣੀ ਸ਼ਹੀਦ ਮੰਨੇ ਜਾਂਦੇ ਆ। ਅੰਮ੍ਰਿਤਸਰ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੀ ਯਾਦ ਵਿੱਚ ਗੁਰਦੁਆਰਾ ਸ਼ਹੀਦ ਗੰਜ ਦੀ ਮਾਨਤਾ ਹਰਿਮੰਦਰ ਸਾਹਿਬ ਤੋਂ ਦੂਜੇ ਸਥਾਨ 'ਤੇ ਆਉਂਦੀ ਆ। ਜਿਹੜੇ ਵੀ ਸਿੱਖ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਨ ਆਉਂਦੇ ਆ ਨਾ, ਉਹ ਗੁਰਦੁਆਰਾ ਸ਼ਹੀਦ ਗੰਜ ਦੇ ਦਰਸ਼ਨ ਕਰਨ ਜ਼ਰੂਰ ਜਾਂਦੇ ਨੇ। ਕਈ ਲੋਕਾਂ ਦਾ ਇਹ ਪੱਕਾ ਵਿਸ਼ਵਾਸ ਆ ਕਿ ਗੁਰਦੁਆਰਾ ਬਾਬਾ ਦੀਪ ਸਿੰਘ ਵਿਖੇ ਰੋਜ਼ ਜਾਣ ਨਾਲ ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ। ਜਿਵੇਂ ਪਹਿਲਾਂ ਵੀ ਲਿਖਿਆ ਹੈ ਗੁਰੂ ਪਿਆਰਿਓ ਇਤਿਹਾਸ ਦੇ ਵਿੱਚ, ਜਾਂ ਵਿਦਵਾਨ ਵੀ ਕਹਿੰਦੇ ਆ ਕਿ ਬਾਬਾ ਦੀਪ ਸਿੰਘ ਜੀ 1726 ਤੋਂ ਲੈ ਕੇ 1757 ਤੱਕ 31 ਸਾਲ ਗੁਰਦੁਆਰਾ ਦਮਦਮਾ ਸਾਹਿਬ ਰਹੇ ਆ। ਇਸ ਲਈ ਉਹ ਦਮਦਮੀ ਟਕਸਾਲ ਦੇ ਮੂਲ ਸੰਚਾਲਕ ਹੋਣ ਕਰਕੇ ਸਿੱਖ ਇਤਿਹਾਸ ਵਿੱਚ ਉੱਚਾ ਰੁਤਬਾ ਅਤੇ ਸਥਾਨ ਰੱਖਦੇ ਆ। ਇੱਥੇ ਇੱਕ ਪਾਸੇ ਉਹਨਾਂ ਨੇ ਬਾਣੀ ਦੇ ਅਰਥ ਪੜ੍ਹਾਏ, ਆਪ ਪੜ੍ਹੇ, ਉੱਥੇ ਸਿੱਖਾਂ ਵਿੱਚ ਨਵਾਂ ਜੋਸ਼ ਪੈਦਾ ਕੀਤਾ। ਇਹ ਗੱਲ ਵਿੱਚ ਕੋਈ ਅਤਕਥਨੀ ਨਹੀਂ ਹੋਵੇਗੀ ਕਿ ਸਿੱਖ ਰਾਜ ਉਸਰਾਈਆਂ ਵਿੱਚੋਂ ਉਹਨਾਂ ਦਾ ਪ੍ਰਥਮ ਸਥਾਨ ਆ। ਇਤਿਹਾਸ ਗਵਾਹ, ਜਦੋਂ 1732 ਦੇ ਵਿੱਚ ਬਾਬਾ ਆਲਾ ਸਿੰਘ ਨੂੰ ਪੱਟੀ ਰਾਜਪੂਤਾਂ ਨੇ ਘੇਰ ਲਿਆ, ਉਹਨਾਂ ਨੂੰ ਸ਼ਹੀਦ ਕਰਨ ਵਿੱਚ ਕੋਈ ਬਹੁਤਾ ਸਮਾਂ ਬਾਕੀ ਨਹੀਂ ਸੀਗਾ, ਅਤੇ ਬਾਬਾ ਦੀਪ ਸਿੰਘ ਜੀ ਯੋਧਿਆਂ ਦਾ ਜੱਥਾ ਲੈ ਕੇ ਉੱਥੇ ਪਹੁੰਚੇ। ਪੱਟੀ ਰਾਜਪੂਤਾਂ ਦਾ ਉਹਨਾਂ ਨੇ ਐਸਾ ਘਾਣ ਕੀਤਾ ਕਿ ਉਹਨਾਂ ਮੁੜ ਪਿੱਛਾ ਨਾ ਦੇਖਿਆ। 1748 ਵਿੱਚ ਸਿੰਘਾਂ ਦੇ 65 ਜੱਥੇ ਬਣਾਏ ਗਏ ਅਤੇ ਉਹਨਾਂ ਨੂੰ ਤੋੜ ਕੇ ਅੱਗੇ 12 ਜੱਥੇ ਬਣੇ ਆ। ਉਹਨਾਂ ਨੂੰ ਮਿਸਲਾਂ ਦਾ ਨਾਂ ਦਿੱਤਾ। ਇਹਨਾਂ ਮਿਸਲਾਂ ਵਿੱਚੋਂ ਜੋ ਮਰ ਜੀਵੜਿਆਂ ਦੀ ਮਿਸਲ ਸੀਗੀ, ਉਹ ਮਿਸਲ ਦਾ ਜੱਥੇਦਾਰ ਬਾਬਾ ਦੀਪ ਸਿੰਘ ਜੀ ਨੂੰ ਬਣਾਇਆ ਗਿਆ। ਇਸੇ ਮਿਸਲ ਦਾ ਨਾਂ ਸ਼ਹੀਦ ਮਿਸਲ ਕਰਕੇ ਮਸ਼ਹੂਰ ਹੋਇਆ। ਇਹ ਮਿਸਲ ਦੇ ਪਾਸ ਅੰਬਾਲਾ ਖੇਤਰ ਦਾ ਇਲਾਕਾ ਸੀਗਾ। ਇਹ ਗੱਲ ਮੰਨਣ ਵਾਲੀ ਹੈ ਕਿ ਸਿੱਖਾਂ ਦੀ ਜਿਹੜੀ ਬਹਾਦਰੀ ਗੁਰੂ ਪਿਆਰਿਓ ਦੁਨੀਆ ਭਰ ਵਿੱਚ ਪ੍ਰਸਿੱਧ ਆ, ਪਰ ਅਜਿਹਾ ਬਹਾਦਰ ਯੋਧਾ ਬਹੁਤ ਘੱਟ ਮਿਲਦਾ ਜੋ ਸੀਸ ਤਲੀ 'ਤੇ ਰੱਖ ਕੇ ਲੜਨਾ ਜਾਣਦਾ ਹੋਵੇ, ਜਿਨ੍ਹਾਂ ਨੂੰ ਸਾਰੇ ਇੰਨਾ ਸਤਿਕਾਰ ਅਤੇ ਪਿਆਰ ਦਿੰਦੇ ਆ। ਜਦੋਂ ਅੱਜ ਅਸੀਂ ਗੁਰਦੁਆਰਾ ਸ਼ਹੀਦ ਗੰਜ ਜਾਂਦੇ ਹਾਂ ਨਾ, ਸਾਡਾ ਸਿਰ ਆਪ ਮੁਹਾਰੇ ਧਰਤੀ 'ਤੇ ਨਿਉਂ ਜਾਂਦਾ, ਪਰ ਅਸੀਂ ਇਹ ਝਾਤੀ ਮਾਰਦੇ ਹਾਂ ਕਿ ਸਾਡੇ ਵਿੱਚ ਅਜਿਹੀ ਕੁਰਬਾਨੀ ਕਰਨ ਦੀ ਪਹੁੰਚ ਆ। ਜੇ ਸਾਡੇ ਵਿੱਚ ਪਹੁੰਚ ਨਹੀਂ, ਤਾਂ ਫਿਰ ਬਾਬਾ ਜੀ ਦੀ ਯਾਦ ਵਿੱਚ ਬਣੇ ਗੁਰਦੁਆਰੇ ਜਿਹੜੇ ਆ, ਇਹ ਸੁੱਤੀ ਕਲਾ ਨੂੰ ਜਗਾਉਂਦੇ ਆ ਸਾਡੇ ਅੰਦਰ। ਤਾਂ ਜਦੋਂ ਤੱਕ ਸਿੱਖ ਕੌਮ ਜਿੰਦਾ ਹੈ, ਬਾਬਾ ਦੀਪ ਸਿੰਘ ਜੀ ਵੀ ਜਿੰਦਾ ਸ਼ਹੀਦ ਦੇ ਤੌਰ 'ਤੇ ਪੂਜੇ ਅਤੇ ਸਤਿਕਾਰੇ ਜਾਣਗੇ। ਗੁਰੂ ਪਿਆਰਿਓ, ਇਹ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਜੀਵਨ ਸੀਗਾ, ਉਹ ਆਪ ਜੀ ਦੇ ਨਾਲ ਵਿਚਾਰਿਆ ਹੈ। ਤਾਂ ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ, ਬੜੀ ਵੱਡੀ ਦੇਣ ਆ ਭਾਈ ਇਹਨਾਂ ਦੀ। ਗੁਰੂ ਸਾਹਿਬ ਕਿਰਪਾ ਹੀ ਕਰਨ, ਕਥਾ ਵਿਚਾਰ ਕਰਦਿਆਂ ਇੱਕ ਨਹੀਂ ਬਹੁਤ ਭੁੱਲਾਂ ਹੋ ਗਈਆਂ। ਗੁਰੂ ਦੀ ਸੰਗਤ ਸਤਿਗੁਰੂ ਮਹਾਰਾਜ ਸਾਨੂੰ ਬਖਸ਼ ਲੈਣ ਜੀ। ਬਾਬਾ ਦੀਪ ਸਿੰਘ ਜੀ ਦੇ ਚਰਣਾਂ 'ਤੇ ਕਰੋੜਾਂ ਵਾਰ ਨਮਸਕਾਰ ਹੈ ਜੀ। ਸੰਗਤ ਬਖਸ਼ਣ ਯੋਗ ਹੈ, ਗੁਰੂ ਮਹਾਰਾਜ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।